प्राइमेशा टीवी देख रहे सारे दर्शकों का स्वागत करते हैं। मैं हाँ नवजीत, प्रोग्राम प्राइम टाइम लैके एक बार फिर तो तुहाडे सारे दे रूबरू हो गए हैं। प्राइमेशा टीवी की हमेशा ही कोशिश रही है कि समाज में जो कुछ भी वापरदा तथ्यां नाल तुहाडे सामने रखिए, तो समाज में हर रोज़ कुछ ना कुछ वापरदा रहिंदा। असी समाजिक मुद्दे पर भी गलबात करी दी है, असी राजनीति की गलबात भी करते हैं, देश विदेश दी खबरां भी हुंदियां ने। अज जिहड़ियां खबरां ते चर्चा करांगे उहदे विच गुरबाणी प्रसारण का मसला एक बार फिर तो चर्चा दे विच है, क्योंकि इस वेले कुछ क सियासतदान कह रहे हैं कि फिर तो कोशिश की जा रही है एक निजी चैनल नूं अधिकार दे के फायदा देण दी। श्रोमणी गुरुद्वारा प्रबंधक कमेटी कह रही है कि नहीं, इदां दी कोई गल नहीं, जिहड़े चैनल ते गुरबाणी चलती है कुछ दिन चलण दिओ ते आउंदे दिनां नूं देखांगे। लाइसेंस खत्म होने वाला है, देखते गल किधर नूं जांदी है। गल मणिपुर की भी करनी है, क्योंकि जो घटना उत्थे वापरी सी उस तों बाद लोगों विच विरोध है, चार जणां नूं गिरफ़्तार किया। सवाल यह है कि चार जणां की गिरफ़्तारी हो गई पर यह घटनावां कदों रुकणगियां, इहदे बारे भी गलबात करांगे। गलबात मनप्रीत सिंह बादल होरां दी भी करनी है, क्योंकि विजिलेंस ने पुछगिछ लई सद लिया ते जिन्हां ने केस उन्हां ते कीता सी अज कल चर्चा दे विच उह भी बहुत ने, सरूप चंद सिंगला कहिंदे विजिलेंस ने उन्हां नूं भी पहलां सद्या सी, 20 दिन पुछिया सी, तसल्ली कीती सी कि गल्लां ठीक है सारियां, सिंगला साहब नूं भी कोशिश करांगे विच लैण दी जेकर गलबात हुंदी है तां। खबरां होर भी बहुत सारियां ने, पर शुरुआत गुरबाणी प्रसारण तो करदे आं। इहदे विच कोई शक नहीं कि इस वेले जिस हिसाब दे नाल श्रोमणी गुरुद्वारा प्रबंधक कमेटी ये गल कह रही है कि कुछ दिन एक चैनल दे कोल जिहदे कोल अधिकार ने उहदे उपर ही गुरबाणी चलण दित्ती जावे ते बाद विच फैसला लिया जाएगा, ठीक है, जो श्रोमणी गुरुद्वारा प्रबंधक कमेटी करेगी सही करेगी। नाल ही एक गल होर है, चैनल यूट्यूब दा अपना बन गया, सैटेलाइट दा चैनल आउंदे दिनां नूं बन जाणा, पर पंजाब दे मुख्यमंत्री साहब अज एक ट्वीट करदे ने, वैसे दो ट्वीट कीते आ कुछ क मिंटां दे विच ही। पहला ट्वीट उहनां दा आउंदा सामने, श्रोमणी गुरुद्वारा प्रबंधक कमेटी कहिंदी है किसे चीज़ की कोई भी कमी नहीं, अरबां रुपए का बजट हैगा इहदे विच भी कोई शक नहीं, पर फिर भी सैटेलाइट चैनल क्यों नहीं शुरू किया जाता, इहनूं लैके सवाल खड़े किए जा रहे हैं, लोग पुछते पए ने। हो सकता उन्होंने कोई इदां दी गल सोची होवे, समझी होवे, कदों नूं सारा उद्घाटन करना पूरी प्लैनिंग होवे, ते सिर्फ एक मुद्दा बनाया जा रहा है। गुरुद्वारा प्रबंधक कमेटी ये भी कहती है कि पंजाब सरकार जानबूझ के दखलअंदाजी करती पई है, ये नहीं करनी चाहिए। पहला भी कुछ सियासतदानों ने इस तरह दखलअंदाजी करने की कोशिश की सी, ते हुण भी की जा रही है, ये ना करिए तो चंगा। हुण जदों मुख्यमंत्री साहब की गल करदे आ तां उन्होंने एक ट्वीट किया, ट्वीट किया कि SGPC नूं 24 जुलाई तो गुरबाणी के सीधे प्रसारण बारे स्पष्ट करना चाहिए, सारे चैनलों को फ्री ऑफ कॉस्ट और फ्री टू एयर प्रसारण कर देना चाहिए। नाल भी कहा कि जे सरकार नू सेवा का मौका मिलता तो 24 घंटे के सारे प्रबंध कर दिते जाएंगे। इस तो बाद श्रोमणी गुरुद्वारा प्रबंधक कमेटी की प्रतिक्रिया आती है, वह कहते हैं नहीं जी, जरूरत नहीं इस चीज़ की, असी आप करेंगे सारा कुछ। गल तो ठीक है, ये पहला भी कई दिन तो गल्लां कहियां जा रहियां सी, हुण फिर दोबारा ये गल्लां कीतियां जाण लगियां ने। जदों प्रैस कॉन्फ्रेंस सामने आउंदी है उस च ये गल कही है कि असी कुछ दिन गुरबाणी का प्रसारण जिस तरह एक निजी चैनल पर चलता चलण दिओ, बहुत जल्दी फैसला ले लिया जाएगा। तुहानूं याद होना चार दिन पहला SGPC के प्रधान साहब ने भी नाम रख्या सी चैनल का, लॉन्च किया, उस तो बाद बदलाव भी किया, सारी संगत के फैसले को देखते हुए किया, पर हुण शुरुआत कदों करनी है इहदे बारे अजे तक भी लोगों नूं चंगी तरह दस्या नहीं जा रहा। मुख्यमंत्री साहब कहिंदे दस्या जावे, वड्डी गल तां इह है गुरबाणी ते किसे दा अधिकार नहीं हो सकदा, गुरबाणी सारयां लई है, इहदा प्रचार होना चाहिए, प्रसार होना चाहिए, तो मुफ्त में होना चाहिए, पर सियासत क्यों की जा रही है, इत्थे सियासी रोटियां क्यों सेकियां जा रही ने इत्थे। ते हुण जिहड़ी गल फिर जुड़दी पई है कि एक ही परिवार नूं सारे अधिकार दित्ते जा रहे ने, ते गल तां फिर किसे पासे रुकदी नहीं पई, ते आउंदे दिनां नूं इहदा हल की होना, हल तां बैठ के होना। कुछ समय बाद भगवंत मान साहब का एक होर ट्वीट आ जाता, वह कहिंदे हैरानी की गल है कि SGPC एक निजी चैनल नूं बेनती कर रही है कि तुसीं पवित्र गुरबाणी का प्रसारण करते रहो, बाकियों नूं क्यों नहीं, कि वह चैनल राही एक परिवार नूं फिर अनिश्चित समय लई गुरबाणी के अधिकार दे दिते। नाल एक होर क्वेश्चन मार्क पाते तीन, नाल लिखिया कि लालच की हद है। मसला यह नहीं कि इत्थे लालच है जां नहीं, मसला यह है गुरबाणी का जदों जिक्र आउंदा उत्थे संगत देखनी चाहीदी है, उत्थे संगत की भावना नाल गल जुड़दी है,
उत्थे गुरबाणी प्रचार होना चाहिए, सारे तक पहुँचना चाहिए, किसी एक चैनल के कोल अधिकार बिल्कुल नहीं होना चाहिए। सोशल मीडिया से लोग भी कह लग पे ने, पर हुण जेकर कमेटी भी कह रही है कि असीं आउंदे दिनां नूं जल्दी फैसला लवेंगे, तो फिर सियासत क्यों की जा रही है, समझण दी जरूरत है। आउंदे दिनां नूं किधर नूं हालात जांदे ने, किधर नूं गल हुंदी है, यह समा दसेगा। पर मौजूदा समय विच इस वेले यही गल की जा रही है कि जिहड़े चैनल ते चलदा पिया काम चलण दिओ, जनता तय करेगी, SGPC तय करेगी, देश की गल किधर जाती है। अगे वधदे आ, गल करनी आ मणिपुर की, क्योंकि मणिपुर के जो हिंसा वापरी है उन्हों लैके इस वेले सारे देश के लोग कई उच्च सियासतदान दुख प्रगटा रहे, चिंता दे विच ने। नाल दी नाल उत्थों दे सियासतदान भी दुख दे विच तां हैगे आ, पर उन्हां दा दुख ओपरी जिहा लगता है। वो मैं इस करके कहना कि जिहड़े मुख्यमंत्री साहब ने उत्थे दे बयान दिता ना, शर्मसार करन वाला है, घटना शर्मसार करदी है, उत्तों ज़्यादा वो बयान शर्मसार कर रहा है कि इदां दीआं वीडियो तां 100 तुरियां फिरदियां ने। कमाल दी गल है कि तुहानूं इह मुद्दा वड्डा लगदा ही नहीं पिया। देश दे उच्च सियासतदान इस मुद्दे ते कदी बोले ही नहीं सीगे, 3 महीने हो गए, प्रधानमंत्री साहब विदेशी दौरे ते रहे, ठीक है वापस आए, विदेशों में मुद्दा चुकिया, देश के गृहमंत्री उत्थे गए, गृहमंत्री साहब ने एक कमेटी बना दी, कमेटी में उत्थों के सियासतदान वो जोड़ते जिहड़े एक समाज नाल संबंध रखते सी, ते वो समाज दे अगे नहीं पहला बनती, तो कमेटी की काम करेगी उत्थे। गृहमंत्री साहब ने अपनी जिम्मेवारी निभा दी। कल इस मुद्दे ते 1.5 मिनट लई चुप्पी तोड़ी गई, 1.5 मिनट लई, हुण इत्थों अंदाज़ा लगाया जा सकदा कि 1.5 मिनट दे विच कीती हुई उस सूबे की गलबात किन्नी क महत्वपूर्ण हो सकती है उन्हां सियासतदानां लई जिहड़े पिछले 3 महीने तो बोले नहीं। 4 मई की वीडियो सामने आई, इन्ने दिन उपर हो गए, 75-77 दिन बनते हैं, कोई बोलिया नहीं इस मुद्दे पर, किसी नूं जरूरत ही नहीं समझी। अज जो तो वीडियो सामने आई है, सिखरली अदालत ने कहा कि तुसी कार्रवाई करो, नहीं तो सानू एक्शन लेना पैना, एक्शन लैन की जरूरत भी है। हुण जिहड़ियां गल्लां चलदियां पईयां ने सियासतदानां दीआं उत्थे कि असी तां भाई लंबे समय तो कोशिश करदे सी लोकां दे विच समझौता हो जावे, किद्दां समझौता करा दोगे तुसी। वड्डी गल इह है कि हज़ारां दी गिणती विच हथियार जिहड़े नवीं तकनीक दे आ तहखानियां दे विचों लुट्टे गए, सुरक्षा एजेंसियां उसले की करदियां सी, खुफिया रिपोर्टां उसले किथे सी, क्यों नहीं किसी तक जानकारी पहुँची, वो जिहड़े हथियार उत्थे पहुँचते ने लोगों तक किदां पहुँच गए। पछमी बंगाल की गल भी चली सी पहला कि लोगों तक हथियार वोटां दे दौरान किदां पहुँचे, लोगों ने देसी तरीके नाल बंब त्याग तैयार कर ले, लोगों ने पेट्रोल बंब तैयार कर ले, पर मणिपुर दे विच तां हद ही हो गई। तकनीक के हथियार आम लोगों तक पहुँचे किदां, अज बहुत सारिया वैबसाइट बहुत सारिया अखबारों ने तस्वीरां लगाईयां, बंकर बनाए हुए ने लोगों ने उत्थे लैस ने हथियारों के नाल, कहिंदे किसी वेले भी हमला हो सकता, पर वो जिहड़ी वीडियो जिन्हें सारे नूं झंझोड़ के रख दिता, जेते इस वेले विचार करन दी जरूरत है, जेते ध्यान देण दी जरूरत है, जेते बहुते सियासतदान बोल के जे राजी नहीं, पार्लीमेंट दे विच मुद्दा उठिया सैशन ही चुकना पै गया, क्यों, क्योंकि उत्ते गल ही नहीं हो सकी। तो जेकर इन्ने गंभीर इन्ने वड्डे मुद्दे दे उपर लोगों ने जिन्हां नूं चुन के उत्थे भेजिया उही नहीं गल करदे पए, तो फिर की कहा जाए। सियासतदानां दा काम है मुद्दे चुकने, देश के गृहमंत्री साहब के मुख्य तौर पर कम है कि शांति कायम रखी जाए। अगले कहेंगे कमेटी बना दी है, गल तो फिर उत्थे आके रुकती है ना, कि वह मुख्यमंत्री जिन्हों कमेटी के पाया गया, वो उत्थे दे समाज के लोग जिन्होंने पाया गया, उन्होंने तो पहले नहीं बनती पी आपस के हल की करवाएंगे। देखते हैं हुण सिखरली अदालत इस मसले में किदां इंसाफ दिंदी है, पर इत्थे जिस हिसाब के नाल हुण चस्के लै लै के उन्हां वीडियोज़ नूं लभण की कोशिश की जा रही है, सब तो शर्मनाक गल है। अज सामने आया कि गूगल ते किन्नी बारे सर्च किया गया, ये मानसिकता जदों किसानां दा अंदोलन चलदा सी, एक नौजवान सी मिलिया, उस नौजवान दे सट लगी सी लत्त ते, असीं उत्थे गए सी रिपोर्ट करन, उस पत्रकार नूं पुछिया कि बाई जी, उस बंदे नूं पुछिया कि बाई जी तुहाडे लत्त ते सट लगी है, बंदा कहिंदा मेरे लत्त ते सट लगी, मेरे गिट्टे ते सट लगी है, मेरे दिमाग ते सट नहीं लगी। पर इस वेले इस समाज दे विच बहुत सारे लोग ने जिन्हां दे इत्थे अजे तक भी फर्क है, जिहड़े इस तरह की मानसिकता के प्रतीक ने, जिहड़े अजे तक भी वह चीज़ां सर्च करते हैं जो उत्थे घटना वापरी है। शर्मसार पहला हुण कीता, हुण सोशल मीडिया से शर्मसार कर रहे हो, बचण की जरूरत है, बचाउण की जरूरत है, चंगे पासे वल तुरीए, घटना का इंसाफ होना चाहिए। अज जिहड़ियां स्टोरियां बना बना के दिखा रहे ने कि उत्थे आ होया, फलानी जगह ते आ कीता, उन्हें इस तरह किया, शर्म आनी चाहिए इदां दे सवाल पुछदियां नूं, जिहदे नाल इह सारा कुछ वापरिया, जिहदे नाल इह सारा कुछ वापरिया, समाज में की मूँह लैके जाना।
हमेशा ये गल कही जाती है कि जिहदे नाल इस तरह की घटना वापरी उहदा नाम नहीं लिख सकते, उहनूं वीडियो च नहीं दिखा सकते, पर क्यों अदालतों के हुक्मों की उलंघना इस तों भी वड्डी की जा रही है, इधर भी ध्यान देने की जरूरत है। अगे वधदे हां, गल करनी है मनप्रीत सिंह हुण बादल की। मनप्रीत सिंह बादल होरां नूं कहिंदे आ कि इस वेले सद्या गया विजिलेंस की जांच लई। चंगी गल है भाई, कांग्रेस के कई इस तरह के सियासतदान जिहड़े भाजपा विच चले गए ते उहनां दे खिलाफ जांच हो रही है। चंगी मैं इस करके कहा क्योंकि मुख्यमंत्री साहब कहिंदे सी आरा सारे लई इक बराबर है चलेगा, ते दूसरे पासे जिन्ने किते ना किते गड़बड़ी कीती आ उहदे खिलाफ जांच हो जानी चाहीदी है। पर हाँ, सियासी कीड़ा ना कढ़ियां जाण, सियासी रंजिशबाजी ना रखी जावे कि ये हुण कड़ा साडी पार्टी दा, इन्हें साडे नाल कीती सी, इहदे खिलाफ जांच कराओ। मनप्रीत सिंह बादल होरां दे खिलाफ जो जांच होनी है 24 तरीक नूं उहनां नूं सद्या गया, उधर नूं पता लगना की बनदा। पर जिहड़े मामले उहनां दे खिलाफ निकलदे पए आ बहुत गंभीर ने, हाले सिर्फ एक मसला निकलिया, मसले कई ने, क्योंकि जिस हिसाब दे नाल इह कहा जांदा सी कि उधर थर्मल प्लांट भी है, उहनां दा घपला भी है, ग्रांटां वड्डियां, गल उह भी जुड़दी है। सरूप चंद सिंगला होरां ने शिकायत की सी उहनां दे खिलाफ, असीं सरूप चंद सिंगला होरां नाल संपर्क करन की कोशिश भी करदे, उहनां नाल गलबात करांगे कि यह मसला आखिर की सी, शिकायत की सी, क्यों करन की जरूरत पई। तो इस वेले दोहीं जने एक पार्टी 'च बैठे आ, तो इत्थे चर्चा चलती रहिंदी है कि सियासी दबाव ना कितें पै जाए, पैंदा कि नहीं, ये आने वाला समा दसेगा। पर मनप्रीत सिंह बादल होरां नूं लैके एक गल हमेशा ही चर्चा दे विच रहिंदी है। वह कहिंदे कि जदों वह पार्टी विच आए तो इमानदार सियासतदान दे तौर पर गिने गए। वैसे तो साडे सूबे दे विच कुछ सियासतदान इस तरह के ने जिहड़े शहीद आजम सरदार भगत सिंह होरां दी धरती ते जाके सहुं चुकदे ने खटखट कलां दे विच, फिर उत्थे दस्तार सजाउंदे ने सोहणी जिही, सहुं खांदे ने कि असीं इमानदारी दे नाल काम करांगे। ते जदों मनप्रीत सिंह बादल होरां ने पार्टी बनाई, सब तो वड्डी सब तो पहली रैली खटखट कलां विच ही कीती गई सी, ते उह इमानदारी अज कित्थे आ, लोक पुछणगे ना तुहानूं। अजे दोष लगे आ, असीं नहीं कहिंदे साबित होए, दोषां तों बाद गल जांच विच होणी आ, फिर तय होणा सारा कुछ, क्योंकि इत्थे तां इक धिर इह वी आ, वह कहती है कि जानबूझ के किया जा रहा, भारत भूषण आशू के खिलाफ कोई घपला वड्डा नहीं, वह जानबूझ के सियासी कीड़ा कड़ियां जा रही ने, यह भी कहा जा रहा, जिन्हां दे कोलों लखां रुपए फड़े गए, मशीन फड़ी गई, वह भी कहिंदे झूठ किया जा रहा। इत्थे जिन्हां ने करोड़ों रुपए बच्चों के वजीफे दिखा ले, वह भी कहिंदे गलत है, सियासी कीड़ा कड़ियां जा रही ने। जिहड़े ट्री गार्ड खा गए उन्होंने लैके भी यही गल्लां ने। सवाल यह नहीं, जे दोष लगे तय होणगे फिर असीं दोषी कहांगे, पर जदों तक दोष लगदे आ उदों तक असीं भी दोषी नहीं कहने, यही कहने पे जांच दा हिस्सा है। पर जेकर सियासी कीड़ा सच्ची कड़ियां जा रही तो यह गलत है। पर मनप्रीत सिंह बादल जिन्हां ते यह दोष लगते पे है, हुण किधर नूं जांच जाएगी आने वाला समा दसेगा। पर असी सरूप चंद सिंगला होरां नाल गलबात करते हैं कि उन्हां दा इस मसले नूं लैके की कहना। सो मनप्रीत सिंह बादल होरां दे मसले ते गलबात की जा रही है, जिस हिसाब दे नाल विजिलेंस ने जांच पड़ताल लई सद्या। सरूप चंद सिंगला साडे नाल ने, भाजपा के लीडर ने, पहला शिकायत भी की सी, मसला किधर नूं जा रहा है ਇਹ ਸਾਰਾ ਪੁੱਛਣ ਦਾ ਯਤਨ ਕਰਦੇ ਹਾਂ। ਸਿੰਗਲਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਪ੍ਰਾਈਮ ਏਸ਼ੀਆ ਟੀਵੀ ਤੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੇ ਪ੍ਰਾਈਮ ਏਸ਼ੀਆ ਦੇ ਸਾਰੇ ਦਰਸ਼ਕਾਂ ਦਾ। ਸਿੰਗਲਾ ਸਾਹਿਬ, ਮਨਪ੍ਰੀਤ ਸਿੰਘ ਬਾਦਲ ਨੂੰ ਵਿਜੀਲੈਂਸ ਨੇ ਪੁੱਛਗਿੱਛ ਲਈ ਸੱਦਿਆ ਜੀ। ਇੱਕ ਸਮਾਂ ਸੀ ਜਦੋਂ ਤੁਸੀਂ ਫਾਈਲਾਂ ਚੱਕੀਆਂ ਸੀ, ਸਬੂਤ ਇਕੱਠੇ ਕੀਤੇ ਸੀ ਤੇ ਸਾਹਮਣੇ ਪੱਖ ਰੱਖਿਆ ਵੀ ਆਹ ਦੇਖੋ ਧੋਖਾਧੜੀ ਇਦਾਂ ਵੀ ਚੱਲਦੀ ਹੈ, ਆਵਾਜ਼ ਚੁੱਕੀ ਸੀਗੀ। ਹੁਣ ਕਿਵੇਂ ਦੇਖਦੇ ਆ ਇਸ ਮਾਮਲੇ ਨੂੰ, ਕਿਉਂਕਿ ਵਿਜੀਲੈਂਸ ਨੇ ਸੱਦਿਆ ਜੀ, ਪਹਿਲਾਂ ਤੇ ਦੱਸਿਓ। ਦੇਖੋ ਜਿਹੜਾ ਮੈਂ ਕੰਪਲੇਂਟ ਕੀਤੀ ਸੀ 2021 ਦੇ ਵਿੱਚ, ਕੋਈ 9-10 ਮਹੀਨਾ ਸੀਗਾ, ਐਗਜੈਕਟ ਮੇਰੀ ਡੇਟ ਮੇਰੇ ਯਾਦ ਨਹੀਂ ਹੈ। ਉਦੋਂ ਮਨਪ੍ਰੀਤ ਹੋਰਾਂ ਨੇ ਇੱਕ ਪ੍ਰੋਪਰਟੀ, ਪ੍ਰਾਈਮ ਪ੍ਰੋਪਰਟੀ ਬਠਿੰਡਾ ਸ਼ਹਿਰ ਦੀ, ਉਹ ਜਿਹਦੀ ਉਹਦੀ ਨਿਲਾਮੀ ਨੋਟਿਸ ਕਢਵਾਇਆ ਜਾਂਦਾ ਹੈ, ਉਹਦੇ ਵਿੱਚ ਨਿਲਾਮੀ ਵਾਲੀ ਥਾਂ ਦਾ ਨਾਂ ਨਹੀਂ ਦਿੱਤਾ ਜਾਂਦਾ, ਕੋਈ ਐਡਰੈਸ ਨਹੀਂ ਦਿੱਤਾ ਜਾਂਦਾ, ਕੋਈ ਪਲੌਟ ਦਾ ਨੰਬਰ ਨਹੀਂ ਦਿੱਤਾ ਜਾਂਦਾ ਜੀ। ਔਰ ਉਸ ਨਿਲਾਮੀ ਨੂੰ ਆਪਣੇ ਬੰਦੇ ਖੜੇ ਕਰਕੇ ਆਪਦੇ ਬੰਦਿਆਂ ਦੇ ਨਾਂ ਤੇ ਲੈ ਲਿਆ ਜਾਂਦਾ ਹੈ, ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਉਹਦੀ ਰਜਿਸਟਰੀ ਮਨਪ੍ਰੀਤ ਸਿੰਘ ਜੀ ਆਪਦੇ ਨਾਮ ਤੇ ਕਰਵਾ ਲੈਂਦੇ ਹੈ। ਉਹ ਜਿਹੜਾ ਬਹੁਤ ਵੱਡਾ ਘੁਟਾਲਾ ਹੋਇਆ ਸੀਗਾ, ਜਿੱਥੇ ਦੇਖੋ ਘੁਟਾਲਾ ਹੋਇਆ ਹੋਇਆ, ਬਾਕੀ ਜੇ ਬਠਿੰਡੇ ਸ਼ਹਿਰ ਤੋਂ ਹੋਰ ਵੀ ਲੋਕ ਬਹੁਤ ਸੀ ਜਿਹਨਾਂ ਨੇ ਪਾਰਟੀਸਪੇਟ ਕਰ ਸਕਦੇ ਸੀਗੇ ਜੀ, ਲੋਕਾਂ ਦੇ ਹੱਕ ਨੂੰ ਮਾਰਿਆ ਗਿਆ, ਪੈਸੇ ਦਾ ਕੰਮ ਕੀਤਾ ਗਿਆ, ਜਿਹਦੀ ਮੈਂ ਕੰਪਲੇਂਟ ਕੀਤੀ ਸੀ। 20 ਦਿਨ ਪਹਿਲਾਂ ਮੈਨੂੰ ਵਿਜੀਲੈਂਸ ਆਫਿਸ ਦੇ ਵਿੱਚ ਬੁਲਾਇਆ ਗਿਆ ਸੀਗਾ, ਉਹ ਕੰਪਲੇਂਟ ਬਾਰੇ ਉਹਨਾਂ ਨੇ ਘੋਖ ਕੀਤੀ, ਮੈਂ ਉਹਦਾ ਬਿਆਨ ਦਿੱਤਾ ਵੀ ਹਾਂ ਮੈਂ ਕੰਪਲੇਂਟ ਸਹੀ ਹੈ, ਕਾਰਵਾਈ ਉਹਦੇ ਤੇ
ਹੁਣ ਮੈਨੂੰ ਲੱਗਦਾ ਹੈ ਕਿ ਹੋ ਰਹੀ ਹੈ ਔਰ ਕਿਸੇ ਨੇ ਗਲਤ ਕੀਤਾ ਤਾਂ ਮੇਰਾ ਖਿਆਲ ਹੈ ਕਿ ਉਹਨੂੰ ਕਾਰਵਾਈ ਹੋ ਵੀ ਜਾਣੀ ਚਾਹੀਦੀ ਹੈ ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਸਬਕ ਮਿਲੇਗਾ। ਸਿੰਗਲਾ ਸਾਹਿਬ ਇੱਕ ਚੀਜ਼ ਹੋਰ ਦੱਸਿਓ, ਤੁਸੀਂ ਕਿਹਾ ਕਿ ਕਾਰਵਾਈ ਹੋਣੀ ਚਾਹੀਦੀ ਹੈ, ਹੋ ਜਾਣੀ ਚਾਹੀਦੀ ਹੈ, ਦੂਸਰੇ ਪਾਸੇ ਇੱਕੋ ਹੀ ਪਾਰਟੀ ਵਿੱਚ ਹੁਣ ਦੋ ਹੀ ਜਣੇ, ਇਹ ਵੀ ਨਹੀਂ ਕਿਹਾ ਜਾ ਰਿਹਾ ਕਿ ਸਿਆਸੀ ਕੀੜਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਵੀ ਹੈ ਕਿ ਗੱਲਬਾਤ ਬਹੁਤੀ ਵੀ ਕਦੀ ਹੁੰਦੀ ਨਹੀਂ ਸੀਗੀ, ਪਰ ਇੱਕ ਪਾਰਟੀ 'ਚ ਹੁੰਦੇ ਹੋਏ ਤੁਸੀਂ ਇਮਾਨਦਾਰੀ ਦਾ ਸਬੂਤ ਦਿੰਦੇ ਪਏ ਹੋ, ਚੰਗੀ ਗੱਲ ਹੈ, ਪਰ ਕੀ ਲੱਗਦਾ ਕੱਲ ਨੂੰ ਇਹ ਸਮੱਸਿਆ ਨਹੀਂ ਖੜੀ ਹੋ ਸਕਦੀ ਤੁਹਾਡੇ ਲਈ ਵੀ? ਇਹਦੇ ਵਿੱਚ ਮੈਂ ਕਿਸੇ ਪਲਾ ਗਲਤ ਬਿਆਨਬਾਜ਼ੀ ਗਲਤ ਨਹੀਂ ਕਰਦਾ, ਮੈਂ ਸਹੀ ਨੂੰ ਸਹੀ ਕਹਿੰਦਾ। ਉਸ ਟਾਈਮ ਦੇ ਉੱਤੇ ਬਠਿੰਡੇ ਦੇ ਵਿੱਚ ਬਹੁਤ ਕੁਛ ਗਲਤ ਹੋਇਆ ਜੀ ਮਨਪ੍ਰੀਤ ਬਾਦਲ ਦੇ ਹੁੰਦਿਆਂ, ਔਰ ਉਹਦੇ ਵਿੱਚੋਂ ਵੀ ਇਹ ਇੱਕ ਸੀਗੀ ਜਿਹੜਾ ਉਹਦੇ ਵਿੱਚ ਹੋਇਆ। ਮੈਂ ਉਹਦੀ ਕੰਪਲੇਂਟ ਕੀਤੀ, ਉਹਦਾ ਸਰੂਪ ਚੰਦ ਸਿੰਗਲਾ, ਮੈਂ ਅਕਾਲੀ ਦਲ ਸੀ, ਅੱਜ ਉਹੀ ਸਰੂਪ ਚੰਦ ਸਿੰਗਲਾ ਬੀਜੇਪੀ ਦੇ ਵਿੱਚ ਹੈ ਜੀ। ਔਰ ਜਿਹੜੀ ਸੱਚਾਈ ਉਸ ਟਾਈਮ ਤੇ ਮੇਰੇ ਮਨ ਸੀ, ਅੱਜ ਵੀ ਉਹ ਸੱਚਾਈ ਮੇਰੇ ਉੱਤੇ ਹੈ। ਮੇਰੇ ਕੋਈ ਵੀ ਆਦਮੀ ਕਿਸੇ ਵੀ ਪੋਸਟ ਤੇ ਕਿਉਂ ਨਾ ਹੋਵੇ ਜੀ, ਮੈਂ ਇੱਕ ਕੰਪਲੇਂਟ ਕਰ ਚੁੱਕਿਆ ਹੈ ਔਰ ਲੋਕਾਂ ਦੇ ਵਿੱਚ ਕਹਿ ਰੱਖਿਆ ਗਲਤ ਕਿਹਾ। ਅੱਜ ਮੈਂ ਉਸ ਤੋਂ ਪਿੱਛੇ ਨਹੀਂ ਹਟ ਸਕਦਾ, ਮੇਰੀ ਡਿਊਟੀ ਬਣਦੀ ਹੈ ਕਿ ਮੈਂ ਉਸ ਡਿਊਟੀ ਨੂੰ ਆਪਦੀ ਨੂੰ ਨਿਭਾ ਰਿਹਾ, ਨਿਭਾਵਾਂਗਾ। ਉਹਦਾ ਅੰਜਾਮ ਕੋਈ ਵੀ ਹੋਵੇ ਮੈਂ ਉਹਦੇ ਪਰਮਾਤਮਾ ਤੇ ਛੱਡਦਾ ਕਿ ਸੱਚ ਨੂੰ ਸੱਚ ਕਹਿਣਾ ਇੱਕ ਬੰਦੇ ਦਾ ਡਿਊਟੀ ਬਣਦੀ। ਨਹੀਂ ਚੰਗੀ ਗੱਲ ਹੈ ਸਿੰਗਲਾ ਸਾਹਿਬ, ਸੱਚ ਨੂੰ ਸੱਚ ਹੀ ਕਹਿਣਾ ਚਾਹੀਦਾ, ਕਿਉਂਕਿ ਇੱਥੇ ਤਾਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਕਿ ਰਾਤੋਂ ਰਾਤ ਦਬਾਅ ਪਾ ਲੈਂਦੀਆਂ ਨੇ। ਦੂਸਰੇ ਪਾਸੇ ਇੱਕ ਹੋਰ ਗੱਲ ਨਿਕਲਦੀ ਪਈ ਹੈ, ਕਿਉਂਕਿ ਲੰਬੇ ਸਮੇਂ ਤੋਂ ਥਰਮਲ ਪਲਾਂਟ ਦੀ ਗੱਲ ਵੀ ਚੱਲਦੀ ਸੀ, ਥਰਮਲ ਪਲਾਂਟ ਵਾਲਾ ਮਾਮਲਾ ਕਿੰਨਾ ਕੁ ਲਾਗੇ ਜਾਪਦਾ ਪਿਆ ਜੀ? ਦੇਖੋ ਇਹ ਥਰਮਲ ਪਲਾਂਟ ਵਾਲਾ ਮਾਮਲਾ ਵੀ ਬੜਾ ਇਹ ਮਾਮਲਾ ਬੜਾ ਮਾੜਾ ਮਾਮਲਾ ਸੀਗਾ। ਸਰਕਾਰੀ ਜ਼ਮੀਨ ਦੇ ਵਿੱਚ ਖੱਡਾ ਲਾ ਕੇ ਰੇਤਾ ਕੱਢਿਆ ਜਾ ਰਿਹਾ ਸੀਗਾ ਜੀ, ਔਰ ਮੈਂ ਉਹਦੀ ਜਾ ਕੇ ਆਨਲਾਈਨ ਸਾਰਾ ਲੋਕਾਂ ਨੂੰ ਦਿਖਾਇਆ ਸੀਗਾ। ਉਸ ਟਾਈਮ ਦੇ ਉੱਤੇ ਅੰਨੀ ਹੋਈ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਦੁੱਖ ਮੈਨੂੰ ਉਦੋਂ ਜ਼ਿਆਦਾ ਹੁੰਦਾ ਜਦੋਂ ਚੰਨੀ ਸਾਹਿਬ ਇਹਨਾਂ ਦੀ ਜਿਹੜੀ ਉਹ ਕੌਡੀਆਂ ਦੇ ਭਾਅ ਖਰੀਦੀ ਗੌਰਮੈਂਟ ਨਾਲ ਠੱਗੀ ਮਾਰ ਕੇ ਕੀਤੀ ਤੇ ਚੰਨੀ ਸਾਹਿਬ ਉਹਦਾ ਨੀਂਹ ਪੱਥਰ ਰੱਖਣ ਆਏ ਜੀ। ਹਾਂ ਤਾਂ ਮੇਰਾ ਕਹਿਣ ਦਾ ਮਤਲਬ ਇਹ ਬਹੁਤ ਜ਼ਿਆਦਾ ਉਦੋਂ ਘੁਟਾਲੇ ਹੋਏ ਸੀ। ਸਾਡੇ ਟਰੱਕ ਓਪਰੇਟਰ ਹੈ, ਗਰੀਬ ਟਰੱਕ ਓਪਰੇਟਰ, ਉਹਨਾਂ ਦਾ ਜਿਹੜਾ ਹੈਗਾ ਢੋਆ ਢੁਆਈ ਦੇ ਵਿੱਚ ਉਹਨਾਂ ਦਾ ਹੱਕ ਮਾਰਿਆ ਗਿਆ, ਉਹ ਵੀ ਮੈਂ ਦਿੱਤਾ ਹੋਇਆ। ਮੈਨੂੰ ਲੱਗਦਾ ਹੈ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਇਹ ਗੱਲ ਚੱਲੀ ਹੈ ਤਾਂ ਸਾਰੀ ਚੀਜ਼ਾਂ ਨਿਕਲਣਗੀਆਂ, ਸਾਰੀਆਂ ਕੋਰਲੇਟ ਕਰਨਗੀਆਂ ਜੀ। ਉੱਥੋਂ ਇਕੱਠਾ ਕੀਤਾ, ਰੋਹਤੇ ਚੋਂ ਇਕੱਠਾ ਕੀਤਾ, ਢੋ ਢੋਈ ਚੋਂ ਇਕੱਠਾ ਕੀਤਾ, ਉਹਦੇ ਡਰਾਫਟ ਬਣੇ, ਡਰਾਫਟ ਬਣ ਕੇ ਫਿਰ ਖਾਤਿਆਂ 'ਚ ਗਏ, ਖਾਤਿਆਂ 'ਚੋਂ ਪਲਾਟ ਖਰੀਦੇ ਗਏ, ਉਹ ਸਾਰਾ ਕੁਛ ਆਉਣ ਵਾਲੇ ਟਾਈਮ ਦੇ ਵਿੱਚ ਓਪਨ ਹੋਣਾ ਹੈ। ਸਿੰਗਲਾ ਸਾਹਿਬ ਇੱਕ ਗੱਲ ਇੱਥੇ ਹੋਰ ਦੱਸਿਓ, ਮਨਪ੍ਰੀਤ ਸਿੰਘ ਬਾਦਲ ਹੋਰਾਂ ਦੇ ਬਹੁਤ ਸਾਰੇ ਕਰੀਬੀ ਵੀ ਸੀ ਜਿਨ੍ਹਾਂ ਦੀ ਜੇਬ 'ਚ ਟੈਕਸ ਦੇ ਰੂਪ ਦੇ ਵਿੱਚ ਪੈਸਾ ਇਕੱਠਾ ਹੁੰਦਾ ਸੀ, ਕਹਿੰਦੇ ਨਜਾਇਜ਼ ਮਾਈਨਿੰਗ ਤੋਂ ਵੀ ਪੈਸਾ ਇਕੱਠਾ ਹੁੰਦਾ ਸੀ, ਉਹ ਸ਼ਿਕਾਇਤ ਦਾ ਕੀ ਬਣਿਆ ਜੋ ਦੱਬ ਕੇ ਰਹਿ ਗਈ ਹੈ ਜੀ? ਦੇਖੋ ਅਜੇ ਮੈਨੂੰ ਨੀ ਪਤਾ ਕਿ ਕਿਹੜੀ ਚੀਜ਼ ਕਿੱਥੇ ਹੈਗੀ ਹੈ, ਔਰ ਜਿਵੇਂ ਜਿਵੇਂ ਮੈਨੂੰ ਪਤਾ ਲੱਗ ਰਿਹਾ ਹੈ, ਮੈਨੂੰ ਹੁਣ ਪਤਾ ਲੱਗਿਆ ਜਿੰਨੀ ਕੁ ਮੈਂ ਤੁਹਾਨੂੰ ਦੱਸਦਾ, ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਜੋ ਪਤਾ ਲੱਗੂ ਮੈਂ ਤੁਹਾਨੂੰ ਦੱਸਦਾ ਜੀ। ਇੱਕ ਗੱਲ ਇੱਥੇ ਹੋਰ ਸਪਸ਼ਟ ਕਰਿਓ, ਬਹੁਤ ਲੰਬੇ ਸਮੇਂ ਤੋਂ ਇਹ ਕਿਹਾ ਜਾਂਦਾ ਕਿ ਮਨਪ੍ਰੀਤ ਸਿੰਘ ਬਾਦਲ ਇਮਾਨਦਾਰ ਨੇ, ਇਮਾਨਦਾਰੀ ਨਾਲ ਕੰਮ ਕਰਦੇ ਨੇ, ਇਹਦੇ ਵਿੱਚ ਚਲੋ ਸ਼ੁਰੂਆਤੀ ਦੌਰ ਵਿੱਚ ਹੁੰਦਾ ਵੀ ਹੈ, ਪਰ ਸਮੇਂ ਦੇ ਹਿਸਾਬ ਦੇ ਨਾਲ ਸਿਆਸਤ ਵਿੱਚ ਆ ਕੇ ਬਹੁਤ ਕੁਛ ਬਦਲਾਅ ਹੋ ਜਾਂਦਾ। ਪਰ ਇਹ ਜਿਹੜਾ ਬਦਲਾਅ ਆ, ਤੁਸੀਂ ਚੰਨੀ ਸਾਹਿਬ ਦੀ ਗੱਲ ਕੀਤੀ ਹੈ ਕਿ ਚੰਨੀ ਸਾਹਿਬ ਨੇ ਉੱਥੇ ਦਾ ਉਦਘਾਟਨ ਕੀਤਾ, ਉਹ ਤੋਂ ਬਾਅਦ ਮਾਮਲਾ ਕਿਉਂ ਦੱਬਿਆ ਗਿਆ ਜੀ? ਮਾਮਲਾ ਮੈਨੂੰ ਨੀ ਪਤਾ ਕਿ ਉਸ ਟਾਈਮ ਦੇ ਉੱਤੇ ਕਾਂਗਰਸ ਦੀ ਸਰਕਾਰ ਸੀ ਤੇ ਉਦੋਂ ਤੋਂ ਸੀਆਈ ਵੀ ਕਿਹਾ ਜਾਂਦਾ ਸੀ ਕਿ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਉਣ ਵਾਲੀ ਮਨਪ੍ਰੀਤ ਸਿੰਘ ਬਾਦਲ ਹੈ, ਇਸ ਕਰਕੇ ਦੱਬਿਆ ਹੋ ਗਿਆ ਹੋਏਗਾ। ਪਰ ਮੈਂ ਇਹ ਕਹਿੰਦਾ ਕਿ ਜੇ ਬਠਿੰਡੇ ਦੇ ਵਿੱਚ ਤਹਿਕੀਕਾਤ ਹੋ ਜਾਏ ਡੂੰਘਾਈ ਦੇ ਨਾਲ, ਡੂੰਘਾਈ ਦੇ ਨਾਲ ਤਹਿਕੀਕਾਤ ਹੋਵੇ ਤਾਂ ਮੈਂ ਕਹਿ ਸਕਦਾ ਕਿ ਇੱਕ ਇੱਕੋ ਰਾਜਨੀਤੀ ਦੇ ਚੋਲੇ ਦੇ ਵਿੱਚ ਇੱਕ ਡਾਕੂ ਤਰ੍ਹਾਂ ਦੇ ਇਨਸਾਨ ਤੱਕ ਆਨੇ ਬਠਿੰਡੇ ਦੇ ਵਿੱਚ ਡਾਕੇ ਮਾਰੇ ਆ ਉਸ, ਔਰ ਮੈਂ ਅਪੀਲ ਕਰਦਾ ਗਵਰਨਮੈਂਟ ਨੂੰ, ਪੰਜਾਬ ਸਰਕਾਰ ਨੂੰ ਜਾਂ ਅਧਿਕਾਰੀਆਂ ਨੂੰ ਕਿ ਤੁਹਾਨੂੰ ਪਰਮਾਤਮਾ ਨੇ ਜਿਹੜਾ ਹੈਗਾ ਦਿੱਤਾ ਹੈ ਟਾਈਮ, ਇਹ ਜਿਹੜੀਆਂ ਕੁਰਸੀਆਂ ਮਿਲਦੀਆਂ ਟਾਈਮ ਤੇ ਨਹੀਂ ਮਿਲਦੀਆਂ, ਇਹਦੇ ਤੇ ਉਹਨਾਂ ਨੂੰ ਨੰਗਿਆ ਕੀਤਾ ਜਾਣਾ ਚਾਹੀਦਾ ਤਾਂ ਕਿ ਜਿਹੜਾ ਹੈਗਾ ਗਾਂਹ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੁੱਕ ਸਕੇ। ਬਿਲਕੁਲ ਸਿੰਗਲਾ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ। ਬਹੁਤ ਮਿਹਰਬਾਨੀ।
ਸੋ ਸਰੂਪ ਚੰਦ ਸਿੰਗਲਾ ਸੀ ਜਿਨ੍ਹਾਂ ਨੇ ਦੱਸਿਆ ਕਿਸ ਹਿਸਾਬ ਦੇ ਨਾਲ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ ਕਿਸ ਹਿਸਾਬ ਦੇ ਨਾਲ ਇਹ ਘਪਲੇ ਹੋਏ ਹੈ। ਇਹ 'ਚ ਕੋਈ ਸ਼ੱਕ ਨਹੀਂ ਕਿ ਬਠਿੰਡਾ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਨੇ ਜੋ ਸਾਹਮਣੇ ਆ ਚੁੱਕੇ ਨੇ, ਚਾਹੇ ਉਹ ਟੈਕਸ ਦਾ ਮਾਮਲਾ ਹੋਵੇ, ਚਾਹੇ ਉਹ ਥਰਮਲ ਪਲਾਂਟਾਂ ਦੀ ਗੱਲ ਹੋਵੇ, ਚਾਹੇ ਗਰਾਂਟਾਂ ਦੇਣ ਦੀ ਗੱਲ ਹੋਵੇ, ਕਿਉਂਕਿ ਚਰਚਾ ਤਾਂ ਇਹ ਵੀ ਚੱਲਦੀ ਹੈ ਕਿ ਇੱਕ ਛੱਪੜ ਦੀਆਂ ਗਰਾਂਟਾਂ ਦਿੱਤੀਆਂ ਗਈਆਂ, ਉਹ ਆਪਣੇ ਕਰੀਬੀਆਂ ਨੂੰ ਦਿੱਤੀਆਂ ਗਈਆਂ ਅਤੇ ਦੋ ਨਹੀਂ ਤਿੰਨ ਵਾਰ ਗਰਾਂਟਾਂ ਉੱਥੇ ਪਹੁੰਚੀਆਂ। ਜੇਕਰ ਇਹ ਵੀ ਗੱਲ ਸੱਚੀ ਹੈ ਤਾਂ ਹੋ ਸਕਦਾ ਕਿ ਇਹਦੀ ਵੀ ਜਾਂਚ ਹੋ ਜਾਵੇ। ਪਰ ਸਿੰਗਲਾ ਸਾਹਿਬ ਨੇ ਜਿਸ ਹਿਸਾਬ ਨਾਲ ਕਿਹਾ ਕਿ ਕੁਛ ਦਿਨ ਪਹਿਲਾਂ ਵਿਜੀਲੈਂਸ ਨੇ ਸੱਦਿਆ ਅਤੇ ਜਾਂਚ ਅੱਗੇ ਵੱਲ ਵੱਧਦੀ ਦਿਖਾਈ ਦੇ ਰਹੀ ਹੈ, ਹੁਣ ਦੇਖਦੇ ਹਾਂ ਕੀ ਨਿਕਲਦਾ, ਕਿਉਂਕਿ ਇੱਕ ਸਮਾਂ ਤਾਂ ਉਹ ਵੀ ਹੈ ਜੋ ਅਸੀਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ। ਇਮਾਨਦਾਰੀ ਦੀ ਗੱਲ ਮਨਪ੍ਰੀਤ ਸਿੰਘ ਬਾਦਲ ਹੋਰਾਂ ਵੱਲੋਂ ਕੀਤੀ ਜਾਂਦੀ ਸੀ ਜਦੋਂ ਪੀ ਅਤੇ ਪੀ ਪਾਰਟੀ ਵਿੱਚ ਹੁੰਦੇ ਸੀ, ਜਦੋਂ ਪਤੰਗ ਇਹਨਾਂ ਦਾ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਉੱਡ ਗਿਆ ਉਸ ਵੇਲੇ, ਕਿਉਂਕਿ ਉਸ ਵੇਲੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਦੇ ਉੱਪਰ ਆ ਕੇ ਸਹੁੰ ਖਾ ਕੇ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਹੈ ਉਸ ਵੇਲੇ ਆਏ ਸੀਗੇ, ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਜਦੋਂ ਪਾਰਟੀ ਦੇ ਵਿੱਚ ਕੰਮ ਕੀਤਾ ਸਹੁੰ ਇਹ ਖਾਧੀ ਜਾਂਦੀ ਸੀ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ। ਪਰ ਸਿਆਸਤ ਦੇ ਵਿੱਚ ਆ ਕੇ ਇਮਾਨਦਾਰੀ ਕਿਉਂ ਥੋੜ੍ਹੀ ਬਹੁਤੀ ਨਹੀਂ ਬਹੁਤੀ ਗਵਾਚ ਗਈ, ਇਹ ਲੱਭਣ ਦਾ ਯਤਨ ਤਾਂ ਹੁਣ ਕਈ ਜਣੇ ਕਰਦੇ ਹੀ ਰਹਿੰਦੇ ਆ, ਪਰ ਸਿਆਸਤ ਹੈ, ਸਿਆਸਤ ਦੇ ਵਿੱਚ ਬਹੁਤ ਕੁਛ ਹੁੰਦਾ ਰਹਿੰਦਾ। ਅੱਗੇ ਵੱਧਦੇ ਹਾਂ, ਗੱਲ ਗੱਠਜੋੜ ਦੀ ਕਰਨੀ ਹੈ ਕਿਉਂਕਿ ਦਿੱਲੀ ਦੇ ਵਿੱਚ ਗੱਠਜੋੜ ਬਹੁਤ ਹੁੰਦੇ ਪਏ ਹੈ। ਇੱਕ ਪਾਸੇ NDA ਦਾ ਗੱਠਜੋੜ ਹੈ ਅਤੇ ਦੂਸਰੇ ਪਾਸੇ ਵਿਰੋਧੀ ਧਿਰਾਂ, ਉਹਨਾਂ ਦਾ ਵੀ ਗੱਠਜੋੜ ਹੈ। ਹੁਣ ਵਿਰੋਧੀ ਧਿਰਾਂ ਕਹਿੰਦੀਆਂ ਕਿ ਅਸੀਂ ਮਜ਼ਬੂਤ ਹਾਂ, ਹੋ ਜਾਣਾ ਮਜ਼ਬੂਤ, ਦੇਖ ਲਿਓ ਥੋੜ੍ਹੇ ਦਿਨ। NDA ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਅਸੀਂ ਲੀਡਰ ਬੁਲਾ ਲਏ ਆਪਣੇ ਵੱਲ ਅਤੇ ਉਹਨਾਂ ਦੇ ਨਾਲ ਮਿਲ ਕੇ ਗੱਠਜੋੜ ਮਜ਼ਬੂਤੀ ਵੱਲ ਲੈ ਕੇ ਜਾਣਾ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੋਂ ਹੁਣ ਉਹ ਦਿੱਲੀ ਵਿੱਚ ਮੀਟਿੰਗ ਕਰਕੇ ਆਏ। ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਹਿੰਦੇ ਅਸੀਂ ਰੱਖੀਆਂ, ਪੰਜਾਬ ਦੇ ਵਿੱਚ ਸਿੱਖਾਂ ਦੇ ਮਸਲੇ ਹੈ ਉਹ ਵੀ ਮੁੱਦਾ ਚੁੱਕਿਆ, ਪੰਜਾਬ ਦੇ ਵਿੱਚ ਹੜ੍ਹ ਆਏ ਉਹ ਵੀ ਗੱਲਬਾਤ ਕੀਤੀ ਹੈ, ਪੰਜਾਬ ਦੇ ਵਿੱਚ ਇਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਨੇ ਕਹਿੰਦੇ ਅਸੀਂ ਸਾਰਿਆਂ ਤੋਂ ਜਾਣੂ ਕਰਾਤਾ ਅਤੇ ਆਉਣ ਵਾਲੇ ਦਿਨਾਂ ਦੇ ਦੌਰਾਨ ਅਸੀਂ ਮਿਲ ਕੇ ਗੱਲਬਾਤ ਕਰਾਂਗੇ। ਢੀਂਡਸਾ ਸਾਹਿਬ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ, ਕਿਉਂਕਿ ਜਾਣਨਾ ਜ਼ਰੂਰੀ ਹੈ ਪੰਜਾਬ ਦੇ ਵਿੱਚ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਹੋਵੇ, ਚਾਹੇ ਗੁਰਬਾਣੀ ਪ੍ਰਸਾਰਣ ਦੀ ਗੱਲ ਹੋਵੇ, ਚਾਹੇ ਬੰਦੀ ਸਿੰਘਾਂ ਦਾ ਮਸਲਾ ਹੋਵੇ, ਦਿੱਲੀ ਵਿੱਚ ਜਾ ਕੇ ਉਹ ਕਿਹੜੇ ਮੁੱਦੇ ਚੁੱਕੇ ਆਏ ਹੈ ਅਸੀਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੋਂ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਨੇ, ਗੱਲਬਾਤ ਇਹਨਾਂ ਨਾਲ ਵੀ ਕਰਨੀ ਹੈ ਕਿਉਂਕਿ ਇਸ ਵੇਲੇ ਜੋ ਗੱਠਜੋੜ ਦੀਆਂ ਗੱਲਾਂ ਚੱਲਦੀਆਂ ਪਈਆਂ ਨੇ, ਜਿਸ ਹਿਸਾਬ ਦੇ ਨਾਲ ਵਿਰੋਧੀ ਕਹਿ ਰਹੇ ਹੈ ਕਿ ਅਸੀਂ ਗੱਠਜੋੜ ਮਜ਼ਬੂਤ ਕਰਨਾ, ਉਹ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਰਕਾਰ ਕਹਿ ਰਹੀ ਹੈ ਕਿ ਗੱਠਜੋੜ ਸਾਡਾ ਮਜ਼ਬੂਤ ਹੋਣਾ, 2024 ਦੇ ਵਿੱਚ ਕੌਣ ਅੱਗੇ ਨਿਕਲਦਾ ਇਹ ਤਾਂ ਸਮਾਂ ਦੱਸੇਗਾ, ਪਰ ਜਿਸ ਹਿਸਾਬ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਵੱਖ ਵੱਖ ਸਿਆਸਤਦਾਨਾਂ ਨੂੰ ਸ਼ਾਮਿਲ ਕੀਤਾ ਜਾ ਰਿਹਾ, ਉਹਦੇ ਬਾਰੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਤੋਂ ਵੀ ਜਾਣਦੇ ਆ ਕਿਉਂਕਿ NDA ਦੀ ਮੀਟਿੰਗ ਵਿੱਚ ਸ਼ਾਮਿਲ ਹੋ ਕੇ ਆਇਆ। ਢੀਂਡਸਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਪ੍ਰਾਈਮ ਏਸ਼ੀਆ TV ਤੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ। ਢੀਂਡਸਾ ਸਾਹਿਬ, ਇੱਕ ਪਾਸੇ ਵਿਰੋਧੀਆਂ ਦਾ ਗੱਠਜੋੜ ਅਤੇ ਦੂਸਰੇ ਪਾਸੇ NDA ਦਾ ਗੱਠਜੋੜ, ਉਹ ਕਹਿੰਦੇ ਸਾਡੇ ਕੋਲ 28 ਪਾਰਟੀਆਂ ਅਤੇ ਉੱਧਰ ਕਿਹਾ ਜਾ ਰਿਹਾ 38 ਪਾਰਟੀਆਂ, ਪਾਰਟੀਆਂ ਜਿੰਨੀਆਂ ਮਰਜ਼ੀ ਹੋਣ ਦੀ ਕੰਮ ਤਾਂ ਜਿੰਨੇ ਕਰਨਾ ਲੋਕਾਂ ਦਾ, ਪਾਰਟੀ ਉਹੀ ਅੱਗੇ ਨਿਕਲਣੀ ਆ, ਪਰ ਤੁਹਾਨੂੰ ਕੀ ਲੱਗਦਾ ਤੁਸੀਂ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਕੇ ਆਏ ਹੋ, ਮਜ਼ਬੂਤੀ ਕਿੱਧਰਲੇ ਪਾਸੇ ਜ਼ਿਆਦਾ ਲੱਗਦੀ ਹੈ? ਦੇਖੋ ਉੱਥੇ ਕੋਈ ਬਹੁਤੀ ਇਹ ਨਹੀਂ ਸੀ ਹੋਈ ਉੱਥੇ, ਕਿਉਂਕਿ 25 ਸਾਲ ਹੋ ਗਏ ਸੀ ਪੂਰੇ NDA ਬਣੇ ਨੂੰ ਜੀ, ਉਹਦਾ 25 ਸਾਲਾ ਮਨਾਇਆ ਸੀਗਾ, ਲੇਕਿਨ ਉਸ ਤੋਂ ਬਾਅਦ ਇਹ ਜ਼ਰੂਰ ਹੈ ਵੀ ਉਹ ਇੱਕ ਵੀ ਜਿਹੜੇ ਆਏ CM ਵਗੈਰਾ ਹੋਰ ਉਹ ਗੱਲਾਂ ਜ਼ਰੂਰ ਕਰਦੇ ਰਹੇ, ਲਿਖ ਕੇ ਲਿਆਏ ਸੀਗੇ, ਉਹਨਾਂ ਨੇ ਕਿਹਾ ਵੀ ਅਸੀਂ NDA ਨਾਲ ਨਾਲ ਹੀ ਰਹਾਂਗੇ, ਤੇ ਜਿੰਨੀਆਂ ਪਾਰਟੀਆਂ ਗਈਆਂ ਉਹਨਾਂ ਨੇ ਇਹ ਗੱਲ ਕਹੀ ਵੀ ਆਪਾਂ ਇਕੱਠੇ ਹੋ ਕੇ ਲੜਾਂਗੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਲੇਕਿਨ ਉਹਨਾਂ ਨੇ ਅਸਲ ਗੱਲ ਸੀ ਕਿ 25 ਸਾਲਾ ਮਨਾਇਆ ਸੀ ਜੀ। ਢੀਂਡਸਾ ਸਾਹਿਬ, ਇੱਕ ਗੱਲ ਹੋਰ ਦੱਸਿਓ, ਅੱਜ ਇੱਕ ਵੱਖਰੀ ਚਰਚਾ ਚੱਲ ਪਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਾਂ ਹੋਰ ਵੀ ਜਿਹੜੀ ਵੀ ਸ਼੍ਰੋਮਣੀ ਅਕਾਲੀ ਦਲ ਬਣੀ ਹੈ ਜਥੇਬੰਦੀ, ਉਹਦੇ ਵਿੱਚ ਸਭ ਤੋਂ ਮਜ਼ਬੂਤ ਜੇਕਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਬਾਅਦ ਆਉਂਦੇ ਨੇ ਤਾਂ ਸੁਖਦੇਵ ਸਿੰਘ ਢੀਂਡਸਾ ਨੇ, ਅਤੇ ਜੇਕਰ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਦੀ ਰਿਸਪੈਕਟ ਕਰਦਾ ਤਾਂ ਫਿਰ ਭਾਜਪਾ ਨੂੰ ਸਮਰਥਨ ਦੇ ਦੇਣਾ ਚਾਹੀਦਾ, ਇਹਨੂੰ ਕਿਵੇਂ ਦੇਖਦੇ ਹਾਂ ਜੀ? ਦੇਖੋ ਭਾਜਪਾ ਨੇ ਇੱਕ ਗੱਲ, ਪ੍ਰਧਾਨ ਮੰਤਰੀ ਨੇ ਗੱਲ ਕਹੀ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਅਸਲੀ ਭਾਰਤ ਢੀਂਡਸਾ ਸਾਹਿਬ ਬੈਠੇ ਸਾਡੇ ਨਾਲ ਜੀ, ਤੇ ਜਿਵੇਂ ਉਹਨਾਂ ਨੇ ਕਿਹਾ ਸ਼ਿਵ ਸੈਨਾ ਦੇ ਬਾਲ ਠਾਕਰੇ ਦੇ ਜਿਹੜੇ ਚੀਫ ਮਿਨਿਸਟਰ ਨੇ ਉਹਨਾਂ ਦਾ ਲਾ ਕੇ ਕਿਹਾ ਵੀ ਸਾਡੇ ਅਸਲੀ ਬਾਰਸ ਸਾਡੇ ਕੋਲ ਬੈਠੇ ਨੇ ਜੀ, ਇਸ ਕਰਕੇ ਸਮਝ ਲਓ ਵੀ ਉਹਨਾਂ ਨੇ ਮੈਨੂੰ ਮਾਨਤਾ ਦੇ ਦਿੱਤੀ ਸਾਡੇ ਜਥੇਬੰਦੀ ਜੀ। ਪਰ ਕੀ ਇੱਥੇ ਢੀਂਡਸਾ ਗਰੁੱਪ ਜਾਂ ਸੁਖਵੀਰ ਸਿੰਘ ਬਾਦਲ ਹੋਰਾਂ ਦਾ ਗਰੁੱਪ ਤਿਆਰ ਹੈ ਸਮਝੌਤੇ ਲਈ? ਦੇਖੋ ਅਸੀਂ ਤਾਂ ਸਮਝੌਤੇ ਲਈ ਸੀਗਾ, ਸਾਡੀ ਇੱਕੋ ਸ਼ਰਤ ਹੈ ਕਿ ਸੁਖਵੀਰ ਬਾਦਲ ਨਾ ਹੋਵੇ ਪ੍ਰਧਾਨ, ਉਹਦੀ ਪ੍ਰਧਾਨਗੀ ਤਾਂ ਕਿਸੇ ਨੇ ਇਕੱਠੇ ਨਹੀਂ ਹੋਣਾ ਜੀ।
ਤੇ ਉਹ ਇਹ ਨਹੀਂ ਹੈ ਕਿ ਮੈਂਬਰ ਨਾ ਰਹੇ ਹੋ, ਇਹ ਤਾਂ ਸਾਡੇ ਕੋਈ ਇਤਰਾਜ਼ ਨਹੀਂ, ਲੇਕਿਨ ਪ੍ਰਧਾਨਗੀ ਨਹੀਂ ਉਹਦੀ ਚੱਲਣੀ। ਪਰ ਢੀਂਡਸਾ ਸਾਹਿਬ ਇੱਥੇ ਗੱਲ ਉੱਥੇ ਹੀ ਨਾ ਅਟਕ ਜਾਵੇ ਤੇ ਉਹ ਪ੍ਰਧਾਨਗੀ ਛੱਡਣ ਨੂੰ ਤਿਆਰ ਨਾ ਹੋਣ ਤੇ ਤੁਸੀਂ ਫਿਰ ਨਾਲ ਜੋੜਨ ਨੂੰ ਤਿਆਰ ਨਾ ਹੋਵੋ। ਨਹੀਂ ਉਹ ਤਾਂ ਉਹਦੇ ਨਾਲ ਹੌਲੀ ਹੌਲੀ ਟੁੱਟੇ ਦੇ, ਦੇਖੋ ਇਸਤਰੀ ਅਕਾਲੀ ਦਲ ਨੇ ਬਗਾਵਤ ਕਰਤੀ ਜੀ, ਔਰ ਹੋਰ ਵੀ ਹੁਣ ਸਾਰੇ ਬਗਾਵਤ ਕਰਨ ਨੂੰ ਤਿਆਰ ਬੈਠੇ ਨੇ। ਤੁਸੀਂ ਇਸ ਗੱਲ ਨੂੰ ਮੰਨਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਫਿਰ ਪਤਨ ਹੋਣਾ ਸ਼ੁਰੂ ਹੋ ਚੁੱਕਿਆ, ਇਹ ਕਹਿਣਾ ਚਾਹੁੰਦੇ ਆ? ਉਹ ਤਾਂ ਬਿਲਕੁਲ ਹੋ ਹੀ ਗਿਆ, ਇਦੋਂ ਵਜੇ ਬੁਰੀ ਕੀ ਹਾਲਤ ਕੀ ਹੋ ਜਾਂਦੀ, 3 MLA ਨੇ ਸਾਡੇ, 3 ਚੋਂ ਵੀ 2 ਤਾਂ ਆਪਣੀ ਹਿੰਮਤ ਨਾਲ ਹੀ ਜਿੱਤੇ ਨੇ, ਉਹਨਾਂ ਨੇ ਕੋਈ ਪਾਰਟੀ ਦਾ ਸਹਾਰਾ ਨਹੀਂ ਲਿਆ। ਜੀ ਇਸ ਕਰਕੇ ਪਤਨ ਦਾ ਇਦੋਂ ਵੱਡੀ ਮਾੜੀ ਗੱਲ ਕਿਹੜੀ ਹੋ ਸਕਦੀ ਪਾਰਟੀ ਦੀ ਜੋ ਅਸੈਂਬਲੀ ਚ ਸਾਡੀ ਹੋਈ ਹੈ। ਢੀਂਡਸਾ ਸਾਹਿਬ ਗੱਲ ਤਾਂ ਚੰਗੀ ਹੈ ਕਿਉਂਕਿ ਸਾਡੇ ਵਾਲਾ ਖਿਆਲ ਅਜੇ ਤੱਕ ਵੀ ਦਿਲ ਦੇ ਵਿੱਚ ਹੈਗਾ, ਇਹ ਹੋਣਾ ਵੀ ਚਾਹੀਦਾ ਹੈ। ਅਤੇ ਦੂਸਰੇ ਪਾਸੇ ਇੱਕ ਗੱਲ ਹੋਰ ਦੱਸਿਓ, ਤੁਸੀਂ ਮਿਲ ਕੇ ਆਏ ਦਿੱਲੀ ਵਾਲੇ ਪਾਸੇ, ਉੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹ ਚਰਚਾ ਚੱਲਦੀ ਪਈ ਹੈ ਕਿ ਜੇਕਰ ਮੰਨ ਲਓ ਗੱਠਜੋੜ ਹੁੰਦਾ ਤਾਂ ਉਹ ਮੁੱਦੇ ਜੋ ਲੰਬੇ ਸਮੇਂ ਤੋਂ ਲਟਕਦੇ ਆ ਰਹੇ ਹੈ, ਸ਼੍ਰੋਮਣੀ ਅਕਾਲੀ ਦਲ ਦੇ ਚੁੱਕਣੇ ਚਾਹੀਦੇ ਸੀ, ਨਹੀਂ ਚੁੱਕੇ, ਤੁਹਾਨੂੰ ਚੁੱਕਣੇ ਚਾਹੀਦੇ ਸੀ, ਸਮੇਂ ਸਮੇਂ ਚੁੱਕਦੇ ਰਹੇ ਜਾਂ ਨਹੀਂ ਚੁੱਕਦੇ ਰਹੇ, ਨਾਲ ਦੋਨੋਂ ਗੱਲਾਂ ਜੁੜਦੀਆਂ ਨੇ ਕਿ ਇਸ ਵਾਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜਾਂ ਹੋਰ ਸਿੱਖਾਂ ਨਾਲ ਸੰਬੰਧਿਤ ਮੁੱਦੇ ਚੁੱਕੇ ਜੀ? ਅਸੀਂ ਬਿਲਕੁਲ ਚੱਕੇ ਜੀ, ਅਸੀਂ ਕਿਹਾ ਵੀ ਸਿੱਖਾਂ ਨਾਲ ਬਣਾ ਕੇ ਉੱਥੇ ਬਣਨੀ ਪੈਣੀ ਹੈ, ਪੰਜਾਬ ਦੀ ਸਿਚੁਏਸ਼ਨ ਬਿਲਕੁਲ ਵੱਖਰੀ ਹੈ, ਤੇ ਸਿੱਖਾਂ ਲਈ ਪਹਿਲਾਂ ਤਾਂ ਬੰਦੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਬੰਦੀ ਸਿੰਘ ਨੇ, ਉਹਨਾਂ ਨੂੰ ਛੱਡੋ। ਫਿਰ ਅਸੀਂ ਕਿਹਾ ਵੀ ਕਿਸਾਨਾਂ ਦਾ ਜਿਹੜੇ ਇੰਨਾ ਉਜਾੜਾ ਹੋ ਗਿਆ, ਉਹਨਾਂ ਨੂੰ ਸਪੈਸ਼ਲ ਪੈਲਿੰਗ ਪੈਕੇਜ ਦੇਵੋ, ਔਰ ਅਸੀਂ ਇਹ ਵੀ ਕਿਹਾ ਕਿ ਤੁਸੀਂ SGPC ਦੀ ਇਲੈਕਸ਼ਨ ਕਿਉਂ ਨੀ ਕਰਾਉਂਦੇ, ਔਰ ਅਸੀਂ ਕਿਹਾ ਵੀ ਸਿੱਖ ਮਸਲੇ ਨੇ ਜਿਹੜੇ ਆਓ ਸਾਡੇ ਨਾਲ, ਕਿਉਂਕਿ ਇੱਥੇ ਦੀ ਬਹੁਤੀਆਂ ਗੱਲਾਂ ਹੋ ਸਕਦੀਆਂ, ਸਾਨੂੰ ਟਾਈਮ ਦਿਓ, ਸਾਡਾ ਡੈਪੂਟੇਸ਼ਨ ਆ ਕੇ ਤੁਹਾਡੇ ਮਿਲੇਗਾ, ਤੇ ਅਸੀਂ ਉਹ ਕਰਾਂਗੇ ਜਾਂ ਪ੍ਰਧਾਨ ਮੰਤਰੀ ਦੇਣ ਜਾਂ ਹੋਮ ਮਿਨਿਸਟਰ ਸਾਹਿਬ ਦੇਣ। ਉਹਨਾਂ ਨੇ ਕਿਹਾ ਠੀਕ ਹੈ, ਪੋਜ਼ਿਟਿਵ ਸੀਗੇ ਉਹਨਾਂ ਦੇ। ਢੀਂਡਸਾ ਸਾਹਿਬ ਇੱਕ ਗੱਲ ਹੋਰ ਦੱਸਿਓ, ਇੱਥੇ ਜਿਸ ਹਿਸਾਬ ਦੇ ਨਾਲ ਇਹ ਲੰਬੇ ਸਮੇਂ ਤੋਂ ਚਰਚਾ ਚੱਲਦੀ ਪਈ ਹੈ ਕਿ ਭਾਜਪਾ ਪੰਜਾਬ ਦੇ ਵਿੱਚ ਬਹੁਤ ਸਾਰੇ ਸਿੱਖਾਂ ਨੂੰ ਇਕੱਠੇ ਕਰ ਰਿਹਾ ਹੈ, ਉਹ ਤੋਂ ਬਾਅਦ ਧਾਰਮਿਕ ਸਥਾਨਾਂ 'ਤੇ ਬਹੁਤ ਸਾਰੇ ਡੇਰੇ ਨੇ, ਉੱਥੇ ਵੀ ਇਹ ਗੱਲ ਚੱਲਦੀ ਹੈ ਕਿ ਉਹਨਾਂ ਨੂੰ ਮੁਖੀਆਂ ਨੂੰ ਵੀ ਇਕੱਠੇ ਕੀਤਾ ਜਾ ਰਿਹਾ, ਅਤੇ ਪੰਜਾਬ ਦੇ ਵਿੱਚ ਭਾਜਪਾ ਦੇ ਪ੍ਰਚਾਰ ਲਈ ਕੋਈ ਕਸਰ ਬਾਕੀ ਨਹੀਂ ਛੱਡਣੀ, ਗੱਲ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਨਾਲ ਜੁੜ ਕੇ ਵੀ ਦੇਖੀ ਜਾ ਸਕਦੀ ਹੈ ਜੀ? ਇਹ ਦੇਖੋ ਮੇਰੀ ਗੱਲ ਸੁਣੋ, ਸਿੱਖਾਂ ਤੋਂ ਬਿਨਾਂ ਕੁਛ ਨਹੀਂ ਬਣ ਸਕਦਾ ਜੀ, ਕਿਉਂਕਿ ਮੈਂ ਇੱਕ ਗੱਲ ਕਹੀ ਸੀ ਉਹਨਾਂ ਨੂੰ ਕਿ ਸਿੱਖ ਡੋਮੀਨੇਟ ਕਰਦੇ ਉਹਦੇ 'ਚ, ਸਿੱਖਾਂ ਦੀ ਪੰਜਾਬ ਦੀ ਸਿਚੁਏਸ਼ਨ ਬਿਲਕੁਲ ਵੱਖਰੀ ਹੈ। ਮੈਂ ਬੋਲਦੇ ਵੀ ਕਿਹਾ ਸੀ ਕਿ ਸਿੱਖਾਂ ਨਾਲ ਗੱਲ ਕਰਨੀ ਸਾਡੀ ਜ਼ਰੂਰੀ ਹੈ, ਇਸ ਕਰਕੇ ਅਸੀਂ ਉਹ ਵੀ ਕਿਹਾ ਸੀ ਵੀ ਤੁਸੀਂ ਪੰਜਾਬ ਦੇ ਮਸਲੇ ਨਹੀਂ ਹੱਲ ਕੀਤੇ, ਹੋਰ ਕਰੋ, ਆਪਾਂ ਬੈਠ ਕੇ ਕਿਤੇ ਸਾਨੂੰ ਦਿਓ ਟਾਈਮ, ਅਸੀਂ ਤੁਹਾਡੇ ਨਾਲ ਬੈਠ ਕੇ ਖੁੱਲ੍ਹੇ ਵਿਚਾਰਾਂ ਕਰਾਂਗੇ ਜੀ। ਉਹਨਾਂ ਨੇ ਕਿਹਾ ਠੀਕ ਹੈ ਜੀ, ਅਸੀਂ ਕਿਹਾ SGPC ਦੀ ਇਲੈਕਸ਼ਨ ਨਹੀਂ ਕਰਾਈ ਤੁਸੀਂ, ਹੋਰ ਨਹੀਂ। ਅੱਛਾ, SGPC ਤੋਂ ਗੱਲ ਜਾ ਰਹੀ ਹੈ ਜੀ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਬਾਣੀ ਦੇ ਪ੍ਰਸਾਰ ਤੇ ਪ੍ਰਸਾਰਣ ਦੇ ਲਈ ਯਤਨ ਕੀਤੇ ਜਾ ਰਹੇ ਨੇ, ਆਪਣਾ ਚੈਨਲ ਸ਼ੁਰੂ ਕਰਨਾ, ਇਹ ਵੀ ਗੱਲ ਚੱਲਦੀ ਪਈ ਸੀ, ਹਾਲਾਂਕਿ ਅਜੇ ਤੱਕ ਅਧਿਕਾਰਿਕ ਤੌਰ ਤੇ ਇਹ ਤਾਂ ਕਹਿ ਦਿੱਤਾ ਗਿਆ, ਨਾਮ ਵੀ ਰੱਖ ਦਿੱਤਾ ਗਿਆ, ਪਰ ਕਦੋਂ ਸ਼ੁਰੂਆਤ ਹੋਣੀ ਹੈ ਇਹ ਪਤਾ ਨਹੀਂ ਲੱਗ ਸਕਿਆ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਹੋਰ ਟਵੀਟ ਕਰ ਦਿੱਤਾ, ਉਹ ਕਹਿੰਦੇ ਆ ਕਿ ਸਾਨੂੰ ਦੱਸੋ ਅਸੀਂ 24 ਘੰਟੇ ਦੇ ਵਿੱਚ ਚੈਨਲ ਬਣਾ ਸਕਦੇ ਹਾਂ, ਸਾਰਾ ਕੁਝ ਮੁਹੱਈਆ ਕਰਵਾ ਸਕਦੇ ਹਾਂ ਜੀ। ਦੇਖੋ ਇਹ ਵੀ ਤਾਰ ਨਾਲ ਹੀ ਗੱਲ ਹੀ ਕਰ ਰਹੇ SGPC ਵਾਲੇ ਕਿ ਉਹਨਾਂ ਕਿਉਂ ਨੀ ਕਰ ਸਕਦੇ ਜੀ, SGPC ਕੋਲ ਪੈਸੇ ਦੀ ਘਾਟ ਹੈ, ਉਹਨੇ ਹੁਣ ਫੇਰ ਜਿਹੜਾ ਉਹਦੇ ਦੂਜਾ ਉਹਦੇ ਸੈਟੇਲਾਈਟ ਦੀ ਕੀਤੀ ਤੇ ਉਹਨਾਂ ਨੇ ਹੁਣ ਕੀਤੀ ਹੈ ਉਹਦੀ YouTube ਸੋਸ਼ਲ ਮੀਡੀਆ ਤੇ ਵੀ ਚਲਾਵਾਂਗੇ ਕਹਿੰਦੇ, ਹਾਂ ਨਹੀਂ ਉਹ ਸੋਸ਼ਲ ਮੀਡੀਆ ਚਲਾਵਾਂਗੇ, ਹੁਣ ਮੈਨੂੰ ਦੱਸੋ ਉਹ ਵੀ ਆਪਦੇ ਸੁਖਵੀਰ ਦੀ ਕੰਪਨੀ ਨੂੰ ਦੇਤਾ, ਉਹਦਾ ਨਾ ਕੋਈ ਭਾਵੇਂ ਚੇਂਜ ਕਰਤਾ, ਜਲਦੀ ਨੂੰ ਸਾਰਾ ਕੰਮ ਪਹਿਲਾਂ ਵੀ ਉਹਨਾਂ ਨੂੰ ਪੈਸੇ ਦਿੱਤੇ ਸਾਰਾ। ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇੱਕ ਪਰਿਵਾਰ ਦੇ ਕੋਲ ਫਿਰ ਅਧਿਕਾਰ ਰਹਿਣਗੇ? ਉਹ ਤਾਂ ਹੈ ਹੀ, ਹੁਣ ਤਾਂ ਅਸੀਂ ਇਸੇ ਦੇ ਸਾਰਿਆਂ ਨੂੰ ਸਿੱਖਾਂ ਨੂੰ ਇਤਰਾਜ਼ ਇਹੀ ਹੈ ਕਿ ਇੱਕ ਇਕੱਲੇ ਫੇਰ ਬਾਦਲ ਕੋਲ ਰੱਖ ਲਿਆ, ਬਾਦਲ ਪਰਿਵਾਰ ਕੋਲ ਰਹਿ ਗਿਆ। ਮੈਂ ਸਮਝਦਾ ਕਿ ਉਹ ਜਾਣ ਕੇ ਹੁਣ ਮੈਨੂੰ ਆਪ ਹੈਰਾਨ ਆ ਵੀ ਉਹਨੂੰ ਕਿਉਂ ਕੀ ਇੰਨੀ ਭੁੱਖ ਪਾ ਗਈ ਕਿ SGPC ਨੂੰ ਖਾਈ ਜਾਣਾ। ਬਿਲਕੁਲ, SGPC ਦਾ ਆਪਣਾ ਬਜਟ ਹੈ, ਅਰਬਾਂ ਰੁਪਏ ਦਾ ਬਜਟ ਹੈ। ਹਾਂ ਜੀ, ਢੀਂਡਸਾ ਸਾਹਿਬ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ। ਮਿਹਰਬਾਨੀ ਜੀ, ਥੈਂਕ ਯੂ ਵੈਰੀ ਮੱਚ, ਅਸੀਂ ਪੂਰੀ ਡਟ ਕੇ ਕਰਾਂਗੇ ਜੀ, ਪੰਜਾਬ ਦੀਆਂ ਤੇ ਸਿੱਖਾਂ ਦੇ ਮਸਲੇ ਨੇ ਜਿੰਨੇ ਨਾ ਜੀ ਜੀ, ਔਰ ਅਸੀਂ ਕਿਸਾਨਾਂ ਦੇ ਤੇ ਹੋਰ, ਅਸੀਂ ਜਿਸ ਦਿਨ ਮਿਲਿਆ ਡੈਪੂਟੇਸ਼ਨ ਸਾਡਾ, ਅਸੀਂ ਪੂਰੀ ਡਟ ਕੇ ਕਹਾਂਗੇ ਉਹਨਾਂ ਨੂੰ।
ਨਹੀਂ ਢੀਂਡਸਾ ਸਾਹਿਬ ਇਹ ਚੰਗੀ ਗੱਲ ਹੈ ਜੀ, ਪੰਜਾਬ ਦੇ ਨਾਲ ਇਸ ਵੇਲੇ ਖੜਨ ਦੀ ਜ਼ਰੂਰਤ ਹੈ। ਉਹ ਵੱਖਰੀ ਗੱਲ ਹੈ ਕਿ ਜਦੋਂ ਸਿਆਸਤ ਭਾਰੂ ਪੈਂਦੀ ਹੈ ਕੁਛ ਸਿਆਸਤਦਾਨਾਂ 'ਤੇ, ਜਾਂ ਸਿਆਸਤਦਾਨ ਸਿਆਸਤ 'ਤੇ ਭਾਰੇ ਪੈ ਜਾਂਦੇ ਨੇ, ਤਾਂ ਬਹੁਤ ਸਾਰੇ ਮੁੱਦੇ ਪਿੱਛੇ ਰਹਿ ਜਾਂਦੇ ਨੇ। ਪਰ ਤੁਸੀਂ ਗੱਲ ਕੀਤੀ, ਮੁੱਦਿਆਂ ਨੂੰ ਚੁੱਕੋਗੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਸੋ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਪੰਜਾਬ ਦੇ ਵਿੱਚ ਮੁੱਖ ਮੁੱਦੇ ਕਿਹੜੇ ਨੇ ਉਹ ਚੁੱਕੇ ਜਾਣਗੇ, ਸਿੱਖਾਂ ਨਾਲ ਸੰਬੰਧਿਤ ਮੁੱਦੇ ਆ ਉਹਨਾਂ ਨੂੰ ਵੀ ਉਠਾਇਆ ਜਾਵੇਗਾ। ਚੰਗੀ ਗੱਲ ਹੈ, ਇਹ ਚੁੱਕਣੇ ਚਾਹੀਦੇ ਆ, ਕਿਉਂਕਿ ਇੱਕ ਪਾਸੇ ਜਦੋਂ ਇਹ ਗੱਲ ਚੱਲਦੀ ਹੈ ਕਿ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ, ਤਾਂ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਾਰਿਆਂ ਨੇ ਵਿਰੋਧ ਕੀਤਾ। ਉਹ ਕਹਿੰਦੇ ਲੰਬੇ ਸਮੇਂ ਤੋਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ, ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ। ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹ ਅਦਾਲਤਾਂ ਦੇ ਉੱਪਰ ਸਾਰਾ ਕੁਝ ਨਿਰਭਰ ਕਰਦਾ, ਪਰ ਜਿਹਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਅਦਾਲਤਾਂ ਫੈਸਲਾ ਕਿਉਂ ਨਹੀਂ ਲੈ ਰਹੀਆਂ, ਚਿੱਠੀਆਂ ਕਿੱਥੇ ਰੁਕੀਆਂ ਹੋਈਆਂ ਨੇ, ਸੋਚਣ ਦੀ ਜ਼ਰੂਰਤ ਹੈ। ਪਰ ਢੀਂਡਸਾ ਸਾਹਿਬ ਕਹਿੰਦੇ ਆ ਕਿ ਜੇਕਰ ਆਉਂਦੇ ਸਮੇਂ ਦੌਰਾਨ ਸਾਰਾ ਕੁਝ ਵਧੀਆ ਚੱਲਦਾ ਤੇ ਅਸੀਂ ਮਿਲ ਜੁਲ ਕੇ ਇਕੱਠੇ ਹੋ ਕੇ ਚੱਲਾਂਗੇ। ਢੀਂਡਸਾ ਸਾਹਿਬ ਨੇ ਦਿਲ ਦੀਆਂ ਦੱਸ ਦਿੱਤੀਆਂ, ਨਾਲ ਹੀ ਇਹ ਵੀ ਦੱਸਿਆ ਕਿ ਆਉਂਦੇ ਦਿਨਾਂ ਨੂੰ ਅਸੀਂ ਦਿੱਲੀ ਵਾਲੇ ਪਾਸੇ ਹਾਂ ਤੇ ਪੰਜਾਬ ਦੇ ਮਸਲੇ ਚੁੱਕਦੇ ਰਹਾਂਗੇ। ਚੰਗੀ ਗੱਲ ਹੈ, ਪੰਜਾਬ ਦਾ ਫਿਕਰ ਹੈਗਾ ਤੇ ਮਸਲੇ ਚੁੱਕਣੇ ਵੀ ਚਾਹੀਦੇ ਆ। ਗੱਲਬਾਤ ਹਰਜੀਤ ਸਿੰਘ ਗਰੇਵਾਲ ਵੱਲ ਦੀ ਕਰਦੇ ਹਾਂ, ਕਿਉਂਕਿ ਅੱਜ ਬਿਆਨ ਬਹੁਤ ਉਹਨਾਂ ਦਾ ਇੱਕ ਚਰਚਾ ਦੇ ਵਿੱਚ ਹੈ। ਉਹ ਕਹਿੰਦੇ ਆ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਜਿਹੜੇ, ਹੋਰ ਉਹਨਾਂ ਦਾ ਜੇਕਰ ਇੱਜ਼ਤ ਮਾਣ ਕਰਦੇ ਨੇ ਪੂਰਾ, ਤੇ ਸੁਖਬੀਰ ਸਿੰਘ ਬਾਦਲ ਹੋਰੀ ਭਾਜਪਾ ਵਿੱਚ ਸ਼ਾਮਲ ਹੋ ਜਾਣ। ਹੁਣ ਗੱਠਜੋੜ ਦੀਆਂ ਚਰਚਾਵਾਂ ਚੱਲਦੀਆਂ ਸੀ, ਸਾਰੀ ਬ੍ਰੇਕ ਲੱਗ ਗਈ ਹੈ, ਤੇ ਇੱਥੇ ਉਹ ਸ਼ਾਮਲ ਹੋਣਗੇ ਕਿ ਨਹੀਂ, ਇਹ ਤਾਂ ਹੁਣ ਸੁਖਬੀਰ ਸਿੰਘ ਬਾਦਲ ਜਾਣਦੇ ਨੇ। ਰਾਸ਼ਟਰੀ ਦੌਰ ਪਾਨੀ ਸਾਹਿਬ ਕਹਿੰਦੇ ਖੁੱਲ੍ਹੇ ਆ, ਬੰਦ ਵੀ ਨਹੀਂ ਗੇ, ਜਾਣਗੇ ਕਿ ਨਹੀਂ ਉਹਨਾਂ 'ਤੇ ਨਿਰਭਰ ਕਰਦਾ। ਪਰ ਗਰੇਵਾਲ ਸਾਹਿਬ ਇਸ ਮਸਲੇ 'ਤੇ ਜਿਹੜੀ ਵਾਰ ਵਾਰ ਇਹ ਗੱਲ ਕਹਿ ਰਹੇ ਕਿ ਗੱਠਜੋੜ ਸਾਡਾ ਹੈਗਾ ਅਜੇ ਵੀ ਸ਼੍ਰੋਮਣੀ ਅਕਾਲੀ ਦਲ ਨਾਲ, ਪਰ ਕਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਉਹ ਗੱਲ ਕਰਦੇ ਹੋ? ਢੀਂਡਸਾ ਸਾਹਿਬ ਦੇ ਅਕਾਲੀ ਦਲ ਦੀ ਗੱਲ ਕਰਦੇ ਆ। ਅਸੀਂ ਹਰਜੀਤ ਸਿੰਘ ਗਰੇਵਾਲ ਹੋਰਾਂ ਨਾਲ ਗੱਲ ਕਰਾਂਗੇ ਇਸ ਮਸਲੇ 'ਤੇ, ਕਿਉਂਕਿ ਅੱਜ ਸਵੇਰ ਤੋਂ ਹੀ ਵੱਖ ਵੱਖ ਥਾਵਾਂ 'ਤੇ ਉਹਨਾਂ ਜਿਹੜੇ ਬਿਆਨ ਦਿੱਤੇ ਉਹ ਚਰਚਾ ਦਾ ਵਿਸ਼ਾ ਬਣੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਾਡਾ ਗੱਠਜੋੜ ਹੈਗਾ, ਇਹ ਕਿਹੜੇ ਭੁਲੇਖੇ ਵਿੱਚ ਰੱਖਿਆ ਜਾ ਰਿਹਾ ਹੈ? ਗਰੇਵਾਲ ਸਾਹਿਬ ਨਾਲ ਗੱਲਬਾਤ ਕਰਦੇ ਆ ਫੋਨ 'ਤੇ। ਭਾਜਪਾ ਦੇ ਲੀਡਰ ਹਰਜੀਤ ਸਿੰਘ ਗਰੇਵਾਲ ਸਾਡੇ ਨਾਲ ਨੇ। ਪੰਜਾਬ ਦੇ ਬਹੁਤ ਸਾਰੇ ਮਸਲੇ ਆ ਜਿਨ੍ਹਾਂ 'ਤੇ ਗੱਲਬਾਤ ਕਰਨੀ ਹੈ, ਅਤੇ ਅੱਜ ਕੱਲ੍ਹ ਇਹਨਾਂ ਦੇ ਦੋਖ ਬਿਆਨ ਆਏ ਚਰਚਾ ਵਿੱਚ ਬਹੁਤ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਭਾਜਪਾ ਨੇ ਜ਼ਿੰਮੇਵਾਰੀ ਦਿੱਤੀ ਆ ਨਿਭਾਈ ਵੀ ਜਾ ਰਹੀ ਹੈ, ਅਤੇ ਗਰੇਵਾਲ ਸਾਹਿਬ ਕਹਿੰਦੇ ਆ ਕਿ ਆਉਂਦੇ ਦਿਨਾਂ ਨੂੰ ਪੰਜਾਬ ਦੇ ਵਿੱਚ ਭਾਜਪਾ ਜਿੱਤ ਵੀ ਹਾਸਲ ਕਰੇਗੀ। ਗਰੇਵਾਲ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਪ੍ਰਾਈਮ ਏਸ਼ੀਆ ਟੀਵੀ 'ਤੇ। ਸ਼ੁਕਰੀਆ ਜੀ। ਗਰੇਵਾਲ ਸਾਹਿਬ, ਪੰਜਾਬ ਦੇ ਬਹੁਤ ਸਾਰੇ ਮਸਲੇ ਨੇ ਇਸ ਵੇਲੇ ਜਿਹੜੇ ਚੁੱਕਣ ਦੀ ਜ਼ਰੂਰਤ ਹੈ, ਸਮੇਂ-ਸਮੇਂ ਤੇ ਚੁੱਕੇ ਵੀ ਜਾਂਦੇ ਆ। ਦਿੱਲੀ ਵਾਲੇ ਪਾਸੇ ਹੁਣ ਸੁਖਦੇਵ ਸਿੰਘ ਢੀਂਡਸਾ ਹੋਰੀ ਜਦੋਂ ਦੇ ਗੱਠਜੋੜ ਦੇ ਵਿੱਚ ਸ਼ਾਮਲ ਹੋਏ ਨੇ, ਤੇ ਉਸ ਤੋਂ ਬਾਅਦ ਨਵੀਂ ਚਰਚਾ ਚੱਲ ਪਈ ਹੈ। ਤੁਸੀਂ ਵੀ ਅੱਜ ਕਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਜੇਕਰ ਸ਼੍ਰੋਮਣੀ ਅਕਾਲੀ ਦਲ ਕਦਰ ਕਰਦਾ ਤਾਂ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ। ਇਹ ਲੰਬਾ ਸਮਾਂ ਚੁੱਪ ਕਿਉਂ ਰੱਖੀ ਜੀ ਪਹਿਲਾਂ? ਫਿਰ ਨਹੀਂ, ਕੋਈ ਚੁੱਪ ਨਹੀਂ ਰੱਖੀ, ਉਹ ਤਾਂ ਉਹਨਾਂ ਨੇ ਦੇਖਣਾ ਕਿ ਉਹਨਾਂ ਨੇ ਕੀ ਕਰਨਾ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਪ੍ਰੇਮੀ ਨੇ, ਜਿਹੜੇ ਉਹਨਾਂ ਦਾ ਸਤਿਕਾਰ ਕਰਦੇ ਆ, ਜਿਹੜੇ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਆ, ਉਹ ਜ਼ਰੂਰ ਭਾਜਪਾ ਦੇ ਨਾਲ ਖੜੇ ਹੋਣਗੇ। ਤੇ ਸਾਡਾ ਗਠਬੰਧਨ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਤੇ ਢੀਂਡਸਾ ਜੀ ਉਸ ਦੇ ਪ੍ਰਧਾਨ ਨੇ। ਮੈਂ ਸਮਝਦਾ ਵੀ ਪੰਜਾਬ ਦੀ ਇਸ ਵੇਲੇ ਰਾਜਨੀਤਿਕ ਸਥਿਤੀ ਜਿਹੜੀ ਆ, ਉਸ ਵਿੱਚ ਹੁਣ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਵੀ ਗਠਬੰਧਨ ਹੋ ਗਿਆ। ਹੁਣ ਜਿਹੜੇ ਕੁਛ ਕਾਂਗਰਸੀ ਦਾ ਸਾਡੇ 'ਚ ਆ ਗਏ, ਜਿਹੜੀ ਬਚੀ ਖੁਚੀ ਕਾਂਗਰਸ ਆ ਉਹ ਸਮਝੌਤੇ 'ਚ ਚਲੀ ਜਾਊ, ਜਿਹੜੀ ਬਾਕੀ ਨੇ ਥੋੜੇ ਅਣਖ ਤੇ ਗੈਰਤ ਵਾਲੇ ਨੇ ਉਹ ਭਾਜਪਾ ਜਾ ਜਾਣਗੇ। ਤੇ ਇਸ ਕਰਕੇ ਇੱਧਰ ਸਮਝੌਤਾ ਹੋਣ ਦੇ ਨਾਲ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਅਟਲ ਜੀ ਤੇ ਬਾਦਲ ਸਾਹਿਬ ਦੀ ਜੋੜੀ ਬਣੀ ਤਾਂ ਉਸ ਵੇਲੇ ਕੀ ਹੁੰਦਾ ਸੀ ਕਿ ਪੰਜਾਬੀਆਂ ਨੂੰ ਰੋਕ ਰੋਕ ਕੇ, ਸਪੈਸ਼ਲੀ ਸਿੱਖਾਂ ਨੂੰ ਦੇਸ਼ ਦੇ ਅੰਦਰ ਤਲਾਸ਼ੀਆਂ ਲਈਆਂ ਜਾਂਦੀਆਂ ਸੀ, ਅਪਮਾਨਿਤ ਕੀਤਾ ਜਾਂਦਾ ਸੀ, ਆਤੰਕਵਾਦੀ ਦੀ ਨਜ਼ਰ ਨਾਲ ਦੇਖਿਆ ਜਾਂਦਾ ਸੀ। ਉਸ ਜੋੜੀ ਦੀ ਵਜ੍ਹਾ ਕਰਕੇ ਉਹ ਸੋਚ ਜਿਹੜੀ ਹੈ ਪੂਰੇ ਦੇਸ਼ 'ਚ ਔਰ ਦੁਨੀਆ 'ਚ ਵੀ ਦਰੁਸਤ ਹੋਈ। ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀ ਉਹ ਭਾਈਚਾਰਕ ਸਾਂਝ ਦੇ ਔਰ ਮੁਦਈ ਸੀ, ਔਰ ਪੰਜਾਬ ਦੇ ਵਿਕਾਸ ਦੇ ਮੁਦਈ ਸੀ, ਔਰ ਪੰਜਾਬ ਦੇ ਜਿਹੜੀ ਆ ਮਜ਼ਬੂਤੀ ਰਹੇ, ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ, ਇਸ ਦੇ ਵੀ ਮੁਦਈ ਸੀ। ਤਾਂ ਉਹਨਾਂ ਦੀ ਸੋਚ ਤੇ ਜਿਹੜੇ ਲੋਕ ਪਹਿਰਾ ਦਿੰਦੇ ਆ, ਉਹਨਾਂ 'ਚ ਢੀਂਡਸਾ ਸਾਹਿਬ ਵੀ ਇੱਕ ਨੇ। ਤੇ ਢੀਂਡਸਾ ਸਾਹਿਬ ਉਹਨਾਂ ਦੇ ਸਭ ਤੋਂ ਇਸ ਵੇਲੇ ਜਿਹੜੇ ਉਹਨਾਂ ਦੇ ਸਹਿਯੋਗੀ ਸੀ, ਜਿਹੜੇ ਉਹਨਾਂ ਦੇ ਸਾਥੀ ਸੀਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ, ਉਹਨਾਂ 'ਚੋਂ ਸਭ ਤੋਂ ਬੜੀ ਏਜ ਦੇ ਇਹੀ ਨੇ। ਜਦੋਂ ਪਰਿਵਾਰ 'ਚ ਕੋਈ ਬੜੀ ਉਮਰ ਦਾ ਹੁੰਦਾ ਤਾਂ ਬਾਕੀ ਸਾਰੇ ਫਿਰ ਉਹਨਾਂ ਨੂੰ ਮੰਨ ਲੈਂਦੇ ਆ। ਤੇ ਇਸ ਵੇਲੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਹੈਗੀ, ਲੋਕ ਹੈਗੇ, ਉਹ ਉਹਨਾਂ ਨੂੰ ਮੰਨਣਗੇ, ਮੰਨ ਕੇ ਭਾਜਪਾ ਦਾ ਸਾਥ ਦੇਣਗੇ। ਔਰ ਇਸੇ ਤਰ੍ਹਾਂ ਇੱਕ ਪਾਸੇ ਭਾਜਪਾ ਤੇ ਉਹਨਾਂ ਦਾ ਗਠਬੰਧਨ ਅਕਾਲੀ ਦਲ, ਔਰ ਦੂਸਰੇ ਪਾਸੇ ਕਾਂਗਰਸ ਔਰ ਆਮ ਆਦਮੀ ਪਾਰਟੀ ਹੋ ਗਈ। ਤੇ ਇਹ ਹੁਣ ਫੈਸਲਾ ਲੋਕ ਕਰਨਗੇ ਅੱਗੇ, ਤੇ ਬਾਕੀ ਜਿਹੜੇ ਅਜੇ
ਬੱਚੇ ਕੁਛ ਅਕਾਲੀ ਦਲ ਚ ਕੋਈ ਰਹਿ ਵੀ ਜਾਣਗੇ ਜਿਹੜੇ ਬਾਦਲ ਸਾਹਿਬ ਦੀ ਸੋਚ ਨਾਲ ਨਹੀਂ ਹੈਗੇ ਤੇ ਬਾਹਰ ਰਹਿ ਜਾਣਗੇ ਤੇ ਉਹਨਾਂ ਨੂੰ ਲੋਕਾਂ ਨੇ ਨਕਾਰ ਦੇਣਾ। ਗਰੇਵਾਲ ਸਾਹਿਬ ਬੜੇ ਲਚਕੀਲੇ ਜੇ ਤਰੀਕੇ ਨਾਲ ਤੁਸੀਂ ਕਹਿ ਦਿੱਤਾ ਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਸਾਥੀ ਨਾਲ ਆ ਜਾਣਗੇ। ਸਾਥੀਆਂ ਦੇ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਹੈ, ਸੁਖਬੀਰ ਸਿੰਘ ਬਾਦਲ ਹੋਣੀ ਨਾਲ ਆ ਜਾਣਗੇ ਜੀ? ਨਹੀਂ, ਉਹ ਤਾਂ ਸੁਖਬੀਰ ਸਿੰਘ ਬਾਦਲ ਦੱਸਣਗੇ ਕਿ ਉਹਨਾਂ ਨੇ ਬਾਦਲ ਸਾਹਿਬ ਦੀ ਸੋਚ ਤੇ ਖੜੇ ਹੋਣਾ ਜਾਂ ਨਹੀਂ ਹੋਣਾ, ਤੇ ਜੇ ਉਹ ਸਤਿਕਾਰ ਕਰਦੇ ਉਹ ਵੀ ਆ ਜਾਣਗੇ। ਬਾਕੀ ਵੀ ਇਹ ਤਾਂ ਹੁਣ ਉਸ ਵੇਲੇ ਪਤਾ ਲੱਗੂਗਾ ਉਹਨਾਂ ਦੇ ਕੀ ਵਿਚਾਰ ਨੇ, ਉਹਦੇ ਬਾਰੇ ਤਾਂ ਅਸੀਂ ਦੱਸ ਨਹੀਂ ਸਕਦੇ। ਗੱਠਜੋੜ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲਦੀਆਂ ਸੀ ਉੱਤੇ ਤਾਂ ਬਿਲਕੁਲ ਕਿੰਤੂ ਪ੍ਰੰਤੂ ਹੋਣਾ ਵੀ ਬੰਦ ਹੋ ਗਿਆ, ਰੋਕ ਹੀ ਲੱਗ ਗਈ ਹੈ ਜੀ, ਕਹਿੰਦੇ ਗੱਠਜੋੜ ਕੋਈ ਨਹੀਂ ਹੋਣਾ। ਪਰ ਤੁਹਾਨੂੰ ਲੱਗਦਾ ਕਿ ਭਾਜਪਾ ਵੱਲੋਂ ਦਰਵਾਜ਼ੇ ਖੁੱਲ੍ਹੇ ਨੇ ਜਾਂ ਆ ਸਕਦੇ ਆ ਜਾਂ ਗੱਠਜੋੜ ਹੋ ਸਕਦਾ? ਗੱਠਜੋੜ ਤਾਂ ਹੈਗਾ ਪਰ ਉਹ ਤਾਂ ਢੀਂਡਸਾ ਸਾਹਿਬ ਨਾਲ ਗੱਠਜੋੜ ਆ, ਤੇ ਉਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਤੇ ਪਹਿਰਾ ਦੇਣਗੇ ਤੇ ਉਹ ਉਹਦੇ ਚ ਆ ਜਾਣਗੇ, ਤੇ ਜਿਹੜੇ ਕੁਛ ਬਾਕੀ ਰਹਿ ਜਾਣਗੇ ਉਹ ਸਾਡੇ ਚ ਆ ਜਾਣਗੇ। ਪਰ ਗਰੇਵਾਲ ਸਾਹਿਬ ਜਿਹੜਾ ਗੱਠਜੋੜ ਆ ਉਹ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਨਾਲ ਆ, ਤੁਸੀਂ ਕਹਿ ਰਹੇ ਹੋ ਸਾਰੇ ਨਾਲ ਹੀ ਹੈ, ਕੋਈ ਮੰਨਣ ਨੂੰ ਤਿਆਰ ਹੈ ਕਿਸ ਨੂੰ? ਆਪੇ ਮੰਨ ਲੈਣਗੇ, ਸਮੇਂ ਦੇ ਨਾਲ ਨਾਲ ਹਰ ਚੀਜ਼ ਮੰਨ ਲੈਂਦੇ ਆ। ਜਦੋਂ ਲੋਕਾਂ ਨੇ ਮੰਨ ਲਿਆ ਕਿ ਬਾਦਲ ਸਾਹਿਬ ਦੀ ਸੋਚ ਇਹ ਆ, ਤੇ ਆਪਣੇ ਆਪ ਹੀ ਮੰਨ ਲੈਣਗੇ। ਮਤਲਬ ਸ਼੍ਰੋਮਣੀ ਅਕਾਲੀ ਦਲ ਵੀ ਸਮੇਂ ਦੇ ਹਿਸਾਬ ਦੇ ਨਾਲ ਸਾਰਾ ਕੁਛ ਮੰਨ ਲੈਂਦਾ, ਤੁਹਾਡੇ ਕਹਿਣ ਦਾ ਮਤਲਬ ਹੈ? ਹਾਂ, ਢੀਂਡਸਾ ਜੀ ਦੀ ਲੀਡਰਸ਼ਿਪ ਚ ਆ ਜਾਣਗੇ ਸਾਰੇ, ਉਹਨਾਂ ਦੇ ਬਜ਼ੁਰਗ ਨੇ ਜੀ। ਅੱਛਾ, ਇੱਕ ਚੀਜ਼ ਹੋਰ ਦੱਸਿਓ ਗਰੇਵਾਲ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਬਾਣੀ ਪ੍ਰਸਾਰਣ ਦੀ ਗੱਲ ਕਹਿ ਰਹੀ ਹੈ, ਇਹ ਵੀ ਚਰਚਾ ਚੱਲਦੀ ਹੈ ਕਿ ਕੁਛ ਦਿਨ ਹੋਰ ਉਸੇ ਚੈਨਲ ਦੇ ਉੱਪਰ ਗੁਰਬਾਣੀ ਚੱਲਣ ਦਿੱਤੀ ਜਾਵੇ ਜਿੱਥੇ ਚੱਲਦੀ ਪਈ ਹੈ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਮੁੱਦੇ ਤੇ ਸਿਆਸਤ ਹੋ ਰਹੀ ਹੈ? ਉਹ ਡੀਸੈਂਟ ਵੇ ਨਾਲ ਡੌਜ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੀ ਸ਼੍ਰੋਮਣੀ ਕਮੇਟੀ ਨਹੀਂ ਕਰਨੀ ਚਾਹੀਦੀ। ਜਦੋਂ ਮੁੱਖ ਮੰਤਰੀ ਪੰਜਾਬ ਨੇ ਕਹਿਤਾ, ਪੰਜਾਬ ਸਰਕਾਰ ਨੇ ਕਹਿਤਾ ਕਿ ਅਸੀਂ ਖਰਚਾ ਇਹਦਾ ਕਰਨ ਵਾਸਤੇ ਤਿਆਰ ਹਾਂ, ਅਸੀਂ 24 ਘੰਟਿਆਂ 'ਚ ਇਸ ਸਾਰੇ ਚੈਨਲਾਂ 'ਤੇ ਪ੍ਰਸਾਰਣ ਸ਼ੁਰੂ ਕਰਵਾ ਦੇਵਾਂਗੇ, ਸ਼੍ਰੋਮਣੀ ਕਮੇਟੀ ਆਪਣੀਆਂ ਸ਼ਰਤਾਂ ਤੈਅ ਕਰ ਦੇਵੇ, ਅਤੇ ਉਸ ਤੋਂ ਬਾਅਦ ਬਾਣੀ ਨੂੰ ਕੋਈ ਸਰਬ ਸਾਂਝੀ ਗੁਰਬਾਣੀ ਆ, ਇਹਨੂੰ ਕੁੱਜੇ 'ਚ ਬੰਦ ਕਰਕੇ ਥੋੜ੍ਹਾ ਕੋਈ ਰੱਖ ਸਕਦਾ, ਅਤੇ ਇਹ ਗੁਨਾਹ ਕਰ ਰਹੀ ਹੈ ਸ਼੍ਰੋਮਣੀ ਕਮੇਟੀ। ਔਰ ਮੈਨੂੰ ਇਹ ਲੱਗਦਾ ਕਿ ਇਸ ਦੇ ਨਾਲ ਆਉਣ ਵਾਲੇ ਚੋਣਾਂ ਜਲਦੀ ਆਉਣੀਆਂ ਨੇ, ਤਾਂ ਉਹਦੇ 'ਚ ਇਹਨਾਂ ਨੂੰ ਲੋਕ ਦਰੁਸਤ ਕਰ ਦੇਣਗੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਉਹ ਕਰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਵੀ ਆਪਣਾ, ਕਿਉਂਕਿ ਪ੍ਰਧਾਨ ਸਾਹਿਬ ਕਹਿੰਦੇ ਸਾਨੂੰ ਕੋਈ ਕਮੀ ਨਹੀਂ, ਅਰਬਾਂ ਰੁਪਏ ਦਾ ਬਜਟ ਹੈ, ਜਾਣ ਬੁੱਝ ਕੇ ਸਿੱਖਾਂ ਦੇ ਮਸਲਿਆਂ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਚੱਜ ਦੇ ਕੰਮਾਂ ਤੇ ਕਿਉਂ ਨਹੀਂ ਖਰਚ ਕਰਦੇ, ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਤੇ ਕਿਉਂ ਨਹੀਂ ਖਰਚ ਕਰਦੇ? ਤੇ ਜੇ ਕਮੀ ਨਹੀਂ ਹੈਗੀ, ਅਸੀਂ ਕਦੋਂ ਕਹਿੰਦੇ ਕਮੀ ਹੈ? ਅਸੀਂ ਤਾਂ ਕਹਿੰਦੇ ਗੁਰੂ ਘਰ 'ਚ ਕੋਈ ਕਮੀ ਨਹੀਂ ਹੁੰਦੀ ਜੀ, ਨਹੀਂ ਹੋਣੀ ਚਾਹੀਦੀ। ਗਰੇਵਾਲ ਜੀ ਜੀ, ਇੱਕ ਗੱਲ ਹੋਰ ਦੱਸਿਓ ਕਿ ਵਿਜੇ ਰੂਪਾਨੀ ਹੋਰਾਂ ਨੇ ਸਪਸ਼ਟ ਕਰ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਵੀ ਗੱਠਜੋੜ ਨਹੀਂ ਹੋਣਾ ਆਉਣ ਵਾਲੇ ਸਮੇਂ ਦੇ ਦੌਰਾਨ, ਪਰ ਇਹ ਵੀ ਕਹਿਤਾ ਸੀ, ਨਹੀਂ ਇੱਕ ਗੱਲ ਹੋਰ ਕਹੀ ਸੀ, ਰਸਤੇ ਬੰਦ ਵੀ ਨਹੀਂ ਗਏ ਕਹਿੰਦੇ, ਪਰ ਤੁਹਾਨੂੰ ਕੀ ਲੱਗਦਾ? ਨਹੀਂ, ਸਾਡਾ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਢੀਂਡਸਾ ਸਾਹਿਬ ਉਹਦੇ ਪ੍ਰਧਾਨ ਆ ਜੀ, ਤੇ ਇਸ ਕਰਕੇ ਹੋਰ ਨਵਾਂ ਗੱਠਜੋੜ ਅਸੀਂ ਕਿਉਂ ਕਰਨਾ ਕੋਈ ਜੀ, ਤੇ ਜਿਹੜੇ ਬਾਦਲ ਸਾਹਿਬ ਦੀ ਸੋਚ ਤੇ ਪਹਿਰਾ ਦੇਣਗੇ ਉਹ ਸਾਡੇ ਨਾਲ ਆ ਜਾਣਗੇ। ਬਿਲਕੁਲ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕੀਤੀ ਤੁਸੀਂ। ਸੁਰਜੀਤ ਸਿੰਘ ਗਰੇਵਾਲ ਹੋਰੀ ਇੱਕ ਗੱਲ ਤੇ ਜ਼ੋਰ ਦਿੱਤਾ ਕਿ ਗੱਠਜੋੜ ਤਾਂ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਪਰ ਸ਼੍ਰੋਮਣੀ ਅਕਾਲੀ ਦਲ ਵੀ ਇਸ ਵੇਲੇ ਕਈ ਪਾਸਿਆਂ ਵਿੱਚ ਵੰਡਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਹੈ ਜੋ ਟਕਸਾਲੀ ਨੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਹੁਣ ਜਿਸ ਹਿਸਾਬ ਦੇ ਨਾਲ ਬੜੇ ਲਚਕੀਲੇ ਤਰੀਕੇ ਨਾਲ ਗਰੇਵਾਲ ਸਾਹਿਬ ਨੇ ਕਹਿਤਾ ਕਿ ਗੱਠਜੋੜ ਤਾਂ ਸਾਡਾ ਹੈਗਾ, ਪਰ ਵੱਡੀ ਗੱਲ ਇਹ ਹੈ ਵਾਰ ਵਾਰ ਵਿੱਚ ਢੀਂਡਸਾ ਸਾਹਿਬ ਦਾ ਜ਼ਿਕਰ ਹੁੰਦਾ ਕਿ ਉਹਨਾਂ ਦੇ ਨਾਮ ਦੇ ਨਾਲ ਹੀ ਚੱਲਦਾ, ਅਤੇ ਗੱਲ ਜਿਹੜੀ ਲੰਬੇ ਸਮੇਂ ਤੋਂ ਚੱਲਦੀ ਹੈ, ਜਿਹਨੂੰ ਲੰਬੇ ਸਮੇਂ ਤੋਂ ਚਰਚਾਵਾਂ ਚੱਲਦੀਆਂ ਸੀ, ਸੁਖਬੀਰ ਸਿੰਘ ਬਾਦਲ ਵੀ ਨਾਲ ਆ ਸਕਦੇ ਨੇ, ਉਸ ਮਸਲੇ 'ਤੇ ਥੋੜ੍ਹਾ ਜਿਹਾ ਲੱਗਦਾ ਕਿ ਜੇ ਖੁੱਲ੍ਹ ਕੇ ਬੋਲਣਾ ਨਹੀਂ ਚਾਹੁੰਦੇ। ਵਿਜੇ ਰੂਪਾਨੀ ਹੋਰਾਂ ਨੇ ਵੀ ਖੁੱਲ੍ਹ ਕੇ ਬੋਲਿਆ ਨਹੀਂ, ਇਹ ਕਹਿਤਾ ਰਸਤਾ ਅਜੇ ਖੁੱਲ੍ਹਾ। ਸੋ ਦੇਖਦੇ ਆਉਣ ਵਾਲੇ ਸਮੇਂ ਦੇ ਦੌਰਾਨ ਸਿਆਸਤ ਕਿੱਧਰ ਨੂੰ ਜਾਂਦੀ ਹੈ, ਗੱਲਬਾਤ ਕਿੱਧਰ ਨੂੰ ਹੁੰਦੀ ਹੈ। ਵੈਸੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਕੁਛ ਹੋਣਾ, ਕਈ ਲੀਡਰਾਂ ਨੇ ਸਾਥ ਛੱਡ ਦੇਣਾ, ਕਈ ਲੀਡਰਾਂ ਨੇ ਪਾਰਟੀਆਂ ਵਿੱਚ ਵਾਪਸ ਚਲੇ ਜਾਣਾ, ਕਈ ਲੀਡਰਾਂ ਨੇ ਨਵੀਂ ਪਾਰਟੀ ਬਣਾ ਲੈਣੀ ਹੈ ਸ਼ਾਇਦ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਵੀ ਪਹਿਲਾਂ ਸਾਰਾ ਕੁਛ ਹੋਣਾ, ਸੋ ਚੱਲਦਾ, ਦੇਖਦੇ ਹਾਂ ਗੱਲ ਕਿੱਧਰ ਨੂੰ ਜਾਂਦੀ ਹੈ। ਪਰ ਹਰਜੀਤ ਸਿੰਘ ਗਰੇਵਾਲ ਹੋਰਾਂ ਨੇ ਆਪਣਾ ਪੱਖ ਸਪਸ਼ਟ ਤੌਰ 'ਤੇ ਰੱਖਿਆ। ਦੇਸ਼ ਦੀ ਸਿਆਸਤ ਵਿੱਚ ਕਿਸਾਨਾਂ ਦਾ ਬਹੁਤ ਯੋਗਦਾਨ ਹੈ, ਸਮੇਂ-ਸਮੇਂ 'ਤੇ ਜਦੋਂ ਸਰਕਾਰਾਂ ਬਦਲਦੀਆਂ ਨੇ ਤਾਂ ਕਿਸਾਨਾਂ ਨੂੰ ਅਸੀਂ ਉੱਪਰ ਲੈ ਕੇ ਜਾਵਾਂਗੇ, ਇਹਨਾਂ ਦੀ ਆਮਦਨ ਉੱਪਰ ਰੱਖਾਂਗੇ, ਇਹ ਦਾਅਵੇ ਅਤੇ ਵਾਅਦੇ ਕੀਤੇ ਜਾਂਦੇ ਨੇ, ਉਹ ਵੱਖਰੀ ਗੱਲ ਹੈ। 1951-52 ਤੋਂ ਇਹ ਵਾਅਦੇ ਕੀਤੇ ਜਾਂਦੇ ਆ ਪਰ ਅੱਜ ਤੱਕ ਪੂਰੇ ਨਹੀਂ ਹੋ ਸਕੇ। ਸਰਕਾਰਾਂ ਯਤਨ ਵੀ ਕਰਦੀਆਂ, ਬਹੁਤ ਸਾਰੀਆਂ ਕਿਸਾਨਾਂ ਦੇ ਹੱਕ ਵਿੱਚ ਸਕੀਮਾਂ ਵੀ ਚਲਾਈਆਂ, ਪਰ ਅਜੇ ਤੱਕ ਵੀ ਕੁਛ ਕਿਸਾਨ ਉਹ ਨੇ ਜੋ ਉਸ ਪੱਧਰ ਤੱਕ ਨਹੀਂ ਪਹੁੰਚ ਸਕੇ ਜਿੱਥੇ ਤੱਕ ਦਾਅਵੇ ਅਤੇ ਵਾਅਦੇ ਕੀਤੇ ਜਾਂਦੇ ਨੇ ਵੱਡੇ ਵੱਡੇ। ਪਰ ਜਦੋਂ ਗੱਠਜੋੜ ਦੀ ਅਸੀਂ ਗੱਲ ਕੀਤੀ, ਦਿੱਲੀ 'ਚ ਗੱਠਜੋੜ ਹੋਣਾ, ਉਸ ਮਸਲੇ ਨੂੰ ਲੈ ਕੇ ਵੀ ਕਿਸਾਨਾਂ ਨੇ ਵਿੱਚ ਗੱਲਬਾਤ ਕਰਨੀ ਸ਼ੁਰੂ ਕੀਤੀ ਹੈ। ਹੁਣ ਕਿਸਾਨ ਆਗੂ ਨੇ ਰਕੇਸ਼ ਟਕੈਤ ਚੰਡੀਗੜ੍ਹ ਪਹੁੰਚੇ, ਗੱਠਜੋੜ ਦੇ ਬਾਰੇ ਉਹਨਾਂ ਨੇ ਗੱਲਬਾਤ ਕੀਤੀ। ਰਕੇਸ਼ ਟਕੈਤ
ਜਿਹੜੀ ਸਿਆਸਤ ਆ ਨਾ ਜਿੱਧਰ ਨੂੰ ਜਾ ਰਹੀ ਹੈ ਬਹੁਤ ਕੁਝ ਬਦਲਣ ਵਾਲਾ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਵੱਡੇ ਬਦਲਾਅ ਆਉਣੇ ਨੇ। ਕਿਹੜੇ ਬਦਲਾਅ ਆ ਸਕਦੇ ਨੇ? ਗੱਠਜੋੜ ਦਾ ਕੀ ਫਰਕ ਪੈਂਦਾ, ਗੱਠਜੋੜ ਦੇ ਨਾਲ ਕੀ ਫਰਕ ਪੈਂਦਾ, ਕੀ ਅਸਰ ਪੈਂਦਾ, ਇਹ ਸਾਰੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪ੍ਰਾਈਮ ਏਸ਼ੀਆ ਟੀ ਵੀ ਦੇ ਪੱਤਰਕਾਰ ਨੇ ਨੰਦਪ੍ਰੀਤ, ਉਹਨਾਂ ਨੇ ਰਕੇਸ਼ ਟਕੈਤ ਹੋਰਾਂ ਨਾਲ ਗੱਲਬਾਤ ਕੀਤੀ ਹੈ। ਅਸੀਂ ਰਕੇਸ਼ ਟਕੈਤ ਹੋਰਾਂ ਦੀ ਗੱਲਬਾਤ ਨੂੰ ਵੀ ਦੇਖਦੇ ਹਾਂ ਕਿ ਉਹਨਾਂ ਨੇ ਗੱਠਜੋੜ ਨੂੰ ਲੈ ਕੇ ਕਿਹੜੀਆਂ ਕਿਹੜੀਆਂ ਗੱਲਾਂ ਕਹੀਆਂ ਨੇ। ਟਕੈਤ ਸਾਹਿਬ ਇਹਨਾਂ ਦਿਨੀ ਪੰਜਾਬ ਦੇ ਵਿੱਚ ਨੇ, ਟਕੈਤ ਸਾਹਿਬ ਬਹੁਤ ਬਹੁਤ ਸਵਾਗਤ। ਦਸਤਾਰ ਤੁਸੀਂ ਸਿਰ 'ਤੇ ਸਜਾਈ ਹੋਈ ਹੈ, ਇਹਨੂੰ ਜਦੋਂ ਤੁਸੀਂ ਬੰਨਦੇ ਹੋ ਤਾਂ ਕੀ ਮਹਿਸੂਸ ਕਰਦੇ ਹੋ, ਕਿਉਂਕਿ ਅਕਸਰ ਤੁਹਾਨੂੰ ਕਿਸਾਨ ਅੰਦੋਲਨ ਤੋਂ ਬਾਅਦ ਇਸ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਿਹਾ? ਨਹੀਂ, ਇਹ ਤਾਂ ਰੂਪ ਹਮਾਰਾ ਹੈ ਹੀ। ਹਾਂ ਬਈ, ਇਹ ਰੂਪ ਤੋਂ ਬੀਚ ਮੇਂ ਛੋੜ ਦਿਆ ਥਾ, ਅਬ ਫਿਰ ਧਾਰਨ ਕਰ ਲਿਆ, ਇਹ ਰੂਪ ਤੋਂ ਹੈ ਹੀ। ਔਰ ਸਭੀ ਲੋਕ ਪੱਗ ਧਾਰਨ ਕਰਦੇ ਥੇ ਪਹਿਲੇ, ਬੀਚ ਮੇਂ ਛੋੜ ਦਿਆ ਕੁਛ ਜਗ੍ਹਾ, ਕੁਛ ਧੀਰੇ ਧੀਰੇ ਫਿਰ ਸ਼ੁਰੂ ਕਰ ਰਹੇ ਹੈ ਇਸਕੋ। ਜਦੋਂ ਪੰਜਾਬ ਤੁਸੀਂ ਆਉਂਦੇ ਹੋ ਉਦੋਂ ਪੰਜਾਬੀ 'ਚ ਬੋਲੋ ਕਿ ਹਿੰਦੀ ਮੇਂ ਬੋਲੋ? ਨਹੀਂ, ਆਪ ਹਿੰਦੀ ਮੇਂ ਬੋਲੋ ਔਰ ਹਮ ਥੋੜੀ ਥੋੜੀ ਸੀ ਪੰਜਾਬੀ ਸਮਝ ਲੈਤੇ ਹੈ। ਚਲੋ ਫਿਰ ਤਾਂ ਪੰਜਾਬੀ 'ਚ ਲੈ ਆਈਏ ਤੁਹਾਨੂੰ। ਟਕੈਤ ਸਾਹਿਬ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਤੁਸੀਂ ਤਾਂ ਲੀਡਰ ਹੋ ਪੂਰੇ ਦੇਸ਼ ਦੇ, ਕਿਉਂਕਿ ਜਦੋਂ ਕਿਸਾਨਾਂ ਦੇ ਨਾਂ ਹੁੰਦਾ ਤਾਂ ਤੁਹਾਡਾ ਨਾਂ ਜ਼ਿਕਰ ਹੁੰਦਾ ਹੈਗਾ। ਹੁਣ ਤੁਸੀਂ ਦੱਸੋ ਕਿ ਇੱਕ ਮੂਵਮੈਂਟ ਬਹੁਤ ਵੱਡੀ ਖੜੀ ਹੋਈ, ਉਹਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਨਾਮ ਬਣੇ, ਹੁਣ ਤੁਹਾਨੂੰ ਲੱਗਦਾ ਕਿ ਜੋ ਅਚੀਵ ਕਰਨਾ ਸੀ ਉਹ ਕਰ ਲਿਆ, ਤੇ ਹੁਣ ਤੁਸੀਂ ਕਿੱਥੇ ਕੁ ਮੰਨਦੇ ਹੋ ਕਿ ਕਿਸਾਨੀ ਹੁਣ ਠੀਕ ਪਾਸੇ ਜਾ ਰਹੀ ਹੈ, ਕਿਸਾਨ ਸੰਘਰਸ਼ ਸੀਗਾ ਕਿ ਉਹਨੇ ਜੋ ਅਚੀਵ ਕਰਨਾ ਸੀ ਉਹਨੇ ਕਰ ਲਿਆ, ਜਾਂ ਫਿਰ ਅਜੇ ਬਹੁਤ ਕੁਛ ਬਾਕੀ ਹੈ? ਨਹੀਂ ਨਹੀਂ, ਬਹੁਤ ਕੁਛ ਅਭੀ ਬਾਕੀ ਹੈ ਕਰਨਾ ਕਿਸਾਨ ਸੰਗਠਨ ਨੂੰ। ਉਹ ਇੱਕ ਮੂਮੈਂਟ ਥਾ ਜੋ ਬਿਖਰਾ ਹੁਆ ਆੰਦੋਲਨ ਥਾ, ਅਲੱਗ ਅਲੱਗ ਜਗ੍ਹਾ ਅਲੱਗ ਅਲੱਗ ਜਥੇਬੰਦੀ ਮੇਂ ਕਿਸਾਨ ਸੰਯੁਕਤ ਮੋਰਚਾ ਦੇਸ਼ ਮੇਂ ਬਣਾ, ਔਰ ਪੂਰਾ ਦੇਸ਼ ਕਾ ਕਿਸਾਨ ਮਜ਼ਦੂਰ ਆਦਿਵਾਸੀ ਜੋ ਆੰਦੋਲਨਕਾਰੀ ਲੋਕ ਥੇ ਵੋ ਏਕ ਪਲੇਟਫਾਰਮ ਪਾਏ। ਉਸ ਪਰ ਇਹ ਨਹੀਂ ਥੇ ਕਿ ਉਸਮੇਂ ਉਸ ਮੂਮੈਂਟ ਮੇਂ ਖਾਲੀ ਕਿਸਾਨ ਥੇ, ਜਿਨਕੋ ਕਹੀਂ ਜਗ੍ਹਾ ਨਹੀਂ ਥੀ, ਜਿਨਕੀ ਕੋਈ ਦੇਸ਼ ਮੇਂ ਬਾਤ ਨਹੀਂ ਸੁਣਤਾ ਥਾ, ਵੇ ਲੋਕ ਵੀ ਉਸ ਪਲੇਟਫਾਰਮ ਪਰ ਆਏ। ਆਦਿਵਾਸੀ ਵੀ ਆਏ, ਸਪੇਰੇ ਵੀ ਆਏ, ਜੋਗੀ ਝੋਪੜੀ ਵਾਲੇ ਵੀ ਆਏ। ਉਹ ਇੱਕ ਪਲੇਟਫਾਰਮ ਥਾ ਦਿੱਲੀ ਮੇਂ, ਔਰ ਉਹ 13 ਮਹੀਨੇ ਕਾ ਆੰਦੋਲਨ ਇਹ ਰਹਾ ਹੈ ਕਿ ਦੇਸ਼ ਮੇਂ ਫਿਰ ਆੰਦੋਲਨ ਕੀ ਇੱਕ ਆਪਣੀ ਪਹਿਚਾਨ ਬਣੀ, ਆੰਦੋਲਨਕਾਰੀਓ ਕੀ ਪਹਿਚਾਨ ਬਣੀ। ਉਹ ਇੱਕ ਉਹ ਦੌਰ ਥਾ, ਔਰ ਉਸ ਨਿਕਲ ਕੇ ਬਹੁਤ ਲੋਕ ਆਪ ਆਪਣੇ ਖੇਤਰ ਮੇਂ ਗਏ, ਔਰ ਉਹਨੇ ਮੂਵਮੈਂਟ ਫਿਰ ਸ਼ੁਰੂ ਕੀਤੇ ਸਰਕਾਰੋਂ ਕੇ ਖਿਲਾਫ, ਸਰਕਾਰੋਂ ਕੀ ਗਲਤ ਨੀਤੀਓ ਕੇ ਖਿਲਾਫ। ਅੱਜ ਪੂਰੇ ਦੇਸ਼ ਭਰ ਮੇਂ ਦੇਖੋਗੇ ਆਪ ਤੋ ਆੰਦੋਲਨ ਚਲੇ ਹੋਏ ਹੈ। ਅੱਜ ਆਦਿਵਾਸੀਓ ਕੇ ਆੰਦੋਲਨ ਆਪ ਦੇਖੋ, ਝਾਰਖੰਡ ਹੋ, ਨੇਤਰਹਾਟ ਹੋ, ਜਾਂ ਇਹ ਮਹਾਰਾਸ਼ਟਰ ਮੇਂ ਹੋ, ਕਹੀਂ ਪੇ ਵੀ ਤੋ ਆਦਿਵਾਸੀ ਆਪਣੀ ਸਮੱਸਿਆ ਉਠਾਤਾ ਹੈ, ਕਿਸਾਨ ਆਪਣੀ ਸਮੱਸਿਆ ਉਠਾ ਰਿਹਾ, ਜੋ ਮਜ਼ਦੂਰ ਹੈ, ਖੇਤ ਮਜ਼ਦੂਰ ਹੈ, ਉਹ ਆਪਣੀ ਉਠਾਤਾ ਹੈ, ਜੋ ਇੰਡਸਟਰੀਜ਼ ਮੇਂ ਕੰਮ ਕਰਤਾ ਹੈ, ਉਹ ਆਪਣੀ ਆਵਾਜ਼ ਉਠਾ ਰਿਹਾ ਹੈ। ਤੋ ਉਸ ਆੰਦੋਲਨ ਕੇ ਬਾਅਦ ਮੇਂ ਇਹ ਹੁਆ ਕਿ ਜੋ ਆੰਦੋਲਨ ਦਬ ਗਏ ਥੇ, ਆਜ ਵੀ ਫਿਰ ਦੁਬਾਰਾ ਸੇ ਆੰਦੋਲਨ ਉੱਠ ਖੜੇ ਹੋਏ। ਠੀਕ ਹੈ ਸਾਹਿਬ, ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਜਿਹੜੀ ਜਥੇਬੰਦੀਆਂ ਸੀਗੀਆਂ ਸਾਰੀਆਂ ਉਹ ਏਦਾਂ ਮੁੱਠੀ ਦੇ ਵਿੱਚ ਬੰਦ ਹੋ ਗਈਆਂ, ਪਰ ਜਦੋਂ ਉੱਥੋਂ ਵਾਪਸ ਆਏ ਤਾਂ ਫਿਰ ਉਹ ਵਿਖਰ ਗਈਆਂ ਨੇ। ਉਹ ਤੁਹਾਨੂੰ ਲੱਗਦਾ ਕਿ ਹੁਣ ਉਹ ਦੁਬਾਰਾ ਇੱਕ ਲਹਿਰ ਖੜੀ ਹੋ ਸਕੇਗੀ, ਕਿਉਂਕਿ ਬਹੁਤ ਸਾਰੇ ਲੋਕ, ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਪੱਤਰਕਾਰ ਇਹ ਗੱਲ ਕਹਿੰਦੇ ਨੇ ਕਿ ਹੁਣ ਉਹ ਮੂਵਮੈਂਟ ਖੜੀ ਕਰਨੀ ਬਹੁਤ ਔਖੀ ਹੈ, ਹੁਣ ਬਿਖਰ ਗਿਆ ਦੁਬਾਰਾ? ਨਹੀਂ ਨਹੀਂ, ਕੋਈ ਨਹੀਂ ਬਿਖਰਾ। ਬਹੁਤ ਲੋਕੋ ਕੋ ਇਹ ਲਗਾ ਮੂਵਮੈਂਟ ਕੇ ਬਾਅਦ ਮੇਂ ਕਿ ਹਮ ਦੂਸਰੀ ਲਾਈਨ ਪੇ ਵੀ ਜਾ ਸਕਤੇ ਹੈ ਉਸ ਆੰਦੋਲਨ ਕੇ ਬਾਅਦ ਮੇਂ। ਅਬ ਫਿਰ ਉਨਕੋ ਪੂਰਾ ਗਿਆਨ ਪ੍ਰਾਪਤ ਹੋ ਗਿਆ ਕਿ ਮੂਵਮੈਂਟ ਕੇ ਲੋਕ ਪੋਲੀਟਿਕਸ ਸੇ ਦੂਰ ਰਹੇਂਗੇ ਤੋ ਮੂਵਮੈਂਟ ਚਲੇਗਾ, ਵੇ ਪੋਲੀਟਿਕਸ ਮੇਂ ਜਾਏਂਗੇ ਤੋ ਵਹਾਂ ਪੇ ਫੇਲ ਹੋਗੇ, ਤੋ ਵੇ ਫੇਲ ਹੋਗੇ ਔਰ ਫੇਲ ਹੋ ਕੇ ਫਿਰ ਉਸੀ ਕਲਾਸ ਮੇਂ ਐਡਮਿਸ਼ਨ ਲੈਣਾ ਪੜੇਗਾ, ਤੋ ਸਭ ਫਿਰ ਵਹੀਂ ਆਏਂਗੇ, ਫਿਰ ਦੁਬਾਰਾ ਸੇ ਉਸੀ ਕਲਾਸ ਕੀ ਪੜ੍ਹਾਈ ਕਰਨੀ ਪੜੇਗੀ। ਠੀਕ ਹੈ ਸਰ, ਆਪਣੇ ਬਤਾਇਆ ਨਹੀਂ, ਕਿਉਂਕਿ ਆਪਕੋ ਤੋ ਤਜਰਬਾ ਥਾ ਯੇ ਪਹਿਲੇ ਹੀ, ਆਪਨੇ ਉਨਕੋ ਵੀ ਬਤਾਇਆ, ਸਮਝੇ ਨਹੀਂ ਹੋ ਆਪਕੇ, ਨਾ ਸਮਝੇ ਨੇ, ਸਭ ਕੋ ਇਹ ਲਗਤਾ ਹੈ ਕਿ ਹਮ ਵਹਾਂ ਪੇ ਵੀ ਜਾਏਂਗੇ ਤੋ ਵਹਾਂ ਪੇ ਵੀ ਹਮ ਪਾਸ ਹੋ ਜਾਏਂਗੇ। ਦੇਸ਼ ਮੇਂ ਕਿਸਾਨ ਆੰਦੋਲਨ ਕੇ ਲੀਡਰ ਜਬ ਵੀ ਚੁਣਾਵ ਲੜੇਂਗੇ ਉਨਕੀ ਹਾਰ ਹੋਗੀ, ਇਹ ਪਿਛਲੇ 1970-65 ਕੇ ਦਸ਼ਕ ਸੇ ਇਹ ਚੀਜ਼ੇ ਚਲੀ ਹੋਈ ਹੈ। ਆੰਦੋਲਨ ਵੀ ਆੰਦੋਲਨ ਕਰੇ, ਉਨਕਾ ਕਾਮ ਇਲੈਕਸ਼ਨ ਕਰਨਾ ਹੀ ਹੈ, ਉਸਮੇਂ ਬਹੁਤ ਲੋਕੋਂ ਨੇ ਤਜਰਬਾ ਲੀਏ, ਐਕਸਪੀਰੀਅੰਸ ਲੀਏ, ਔਰ ਉਹ ਐਕਸਪੀਰੀਅੰਸ ਮੇਂ ਕਾਫੀ ਫੈਲ ਨਹੀਂ ਹੋਈ ਹੈ। ਇੰਡੀਵਿਜੁਅਲ ਕੋਈ ਹੋ ਸਕਤਾ ਹੈ ਕਿ ਆਪਣੇ ਖੇਤਰ ਮੇਂ ਉਹ ਕਾਮ ਕਰਤਾ ਹੋ, ਅਗਰ ਕਿਸਾਨ ਸੰਗਠਨ ਨੂੰ ਪੂਰੇ ਦੇਸ਼ ਮੇਂ ਕਾਮ ਕਰਨਾ ਹੈ
तो उनका कोई फिर क्षेत्र नहीं, एक इंडिविजुअल क्षेत्र नहीं हो सकता। और जब किसी का क्षेत्र एक नहीं होगा, उसका क्षेत्र बड़ा होगा तो वहां पर काम नहीं करेगा, काम नहीं करेगा तो लोग वोट नहीं देंगे। सो जाते जाते गल पंजाब की हड़ां की भी करनी है, क्योंकि इस वेले जिस हिसाब के नाल पंजाब के हालात बने हुए ने, बहुत सारे पिंड इस तरह के जिस तक मदद पहुँच रही है, पंजाबियों ने दिल खोल के अगे आना भी शुरू किया, आ भी रहे हैं, तो कोई कसर बाकी छड़ी नहीं जा रही। कुछ लोगों तक मदद पहुँच रही है, कुछ लोग वो ने जिन्हां तक अजे तक मदद पहुँच नहीं रही। कुछ इलाका वो है जिथे तीन चार दिन ही हुए जे पानी थोड़ा थोड़ा आता सी, पर अचानक बन टुटद पानी आना शुरू हो गया। असी चांदपुर बन की गल की सी, असी सुल्तानपुर लोधी के इलाके का भी जिक्र किया, घग्गर दरिया के कई थावां ते पाड़ पिया वह भी जिक्र किया, कुछ थावां ते नौजवानों ने रातों रात पूरता, बहुत वड्डिया वड्डी गल सी, वधिया गल सी। जिहड़े लोगों नूं कहा जांदा वेले आ, इह काम नहीं करते, ट्रैक्टर ट्रालियां सिर दे उपर टोकरे बोरे रख के उन्होंने सारा बन पाड़ जिहड़ा पिया सी पूर दिता, चंगी गल है। पंजाब ने साथ दिता, भाईचारे की मिसाल कायम हुई है, किसानों के अंदोलन तो बाद भाईचारक सांझ इत्थे देखण नूं मिली है। असी हालात जानते हैं किस तरह के ने, क्योंकि दसिया जा रहा है कि मानसे तो परले पासे नूं भी हुण पानी थोड़ा जिहा आ सकदा है, उस तों बाद कुछ कु थावां इस तरह दियां ने जिथे पानी आने की संभावना है। प्राइम एशिया टीवी के पत्रकार ने जस्सी बराड, असी जस्सी बराड़ नाल गलबात करते हैं कि मौजूदा थां ते जिथे रिपोर्टिंग कर रहे हैं उत्थे किस तरह के हालात ने। प्राइम एशिया टीवी के पत्रकार ने बठिंडे तो जस्सी बराड़ और जुड़ चुके हैं साडे नाल, फूसगढ़ के हालात इस वेले खराब होए पए ने, असी उन्हां नाल गलबात करते हैं। जस्सी बराड़ जी बहुत बहुत स्वागत है। बहुत बहुत धन्यवाद नवजीत जी। जस्सी बराड़ जी, सरदूलगढ़ से गल करदे फूस मंडी का जिक्र करना सी, मैं फूसगढ़ ही कह गया, पर मसला यह है कि हालात बहुत खराब है उधरले पासे, तुसी उत्थे मौजूद हो, इस वेले किस तरह की स्थिति है? बिल्कुल नवजीत जी, हुण भी मैं तकरीबन 4-4 फुट पानी दे विच दी पैदल आ रहा, तकरीबन 4.5 किलोमीटर तो लेके 5 किलोमीटर तक दा जिहड़ा एरिया है वह बिल्कुल ब्लॉक होया, कोई सड़क नहीं, किसी पासे कोई रस्ता नहीं उस एरिए नूं लगदा। जेकर तुसी उस एरिए दे विच जाणा तां तुहानूं किश्ती लैके जाणा पऊ, जेकर पैदल जाणा तां तुहानूं हालात इन्ने कि ज्यादा बदतर ने भी किसी जगह टोए ने, बहुत डूंघे हुए टोए ने, तां किसी जगह दे उपर सड़क ही नहीं, क्योंकि पूरी पूरी सड़क है जिहड़ा पानी है वह अपने नाल रोड़ के जे मैं गल करदा घग्गर दरिया की, क्योंकि इस जगह के उपर घग्गर का जिहड़ा पाड़ है वह दस्या भी 10 फुट का पिया जो शुरुआत हुई, तो उस तो बाद हुण 1000 फुट का वह पाड़ बन गया, तो लगता नहीं भी यह पाड़ किसी तरीके नाल हुण बंद हो पाएगा, क्योंकि हुण तां उदों ही ये लोग है जिहड़े बच पाउणगे, इस एरिए दे लोगों की बचत हो पाऊगी जदों ये पूरी तरह पानी पिछों ही घट जाए जां पिछों ही बंद हो जाए। जी नवजीत ब्राड साहब, एक गल इत्थे होर दस्सिओ, पंजाब दे विच मींह दा अलर्ट फिर तो जारी कर दिता गया 3 दिन का, पर उस तो पहली वड्डी गल है कि अजे तक मीह पिया नहीं, पर पानी अजे तक भी पहुंची जा रहा पिंडां दे विच, हुण किन्ने क पिंड ने, पानी आ किधरले पासे हो रहा है, मार किथे किथे ज्यादा पै रही है? जी नवजीत जी, अगर गल करिए सवेर तो ही अज असी इस एरिए दे विच कवर कर रहे हैं, पिछले 4 दिनों तो इस एरिए दे विचों। मैं सब तो पहला अज सरदूलगढ़ एरिए की गल करदा, दूसरे पासे नेड़े दे पिंडां दी मैं गल करा, क्योंकि हरियाणा ते पंजाब दा बॉर्डर है ये जिहड़ा घग्गर चलदा है, एक पासे पंजाब है एक पासे नाल ही हरियाणा है, हुण हरियाणा ते पंजाब दोनों छोटा भाई ते वड्डा भाई दा जिहड़ा रोल आपस च इस टाइम अदा कर रहे हैं, जिथे भी बन किते टुटदा लगता है जां बन नरम लगता है तां दोनों एरिए दे लोक है जिहड़े ओह आपसी गिले शिकवे छड्ड के उस बन के उपर कट्ठे हो जाते हैं, उस बन पूरी तरह के नाल बनण दे विच एक दूजे का सहयोग करते हैं पूरी तरह, क्योंकि इस ये जिहड़ा समां नवजीत सब तो वड्डी गल इह है भी आपसी भाईचारा ते प्यार दे नाल ही इस मुश्किल दे विचों निकलदा है, क्योंकि होर कोई भी इस समय की गल कर रहा था, इस समय दे विच इन्हां दा सहारा कोई नहीं बन रहा, ते सब तो वड्डी गल मैं पंजाबियों की करदा, क्योंकि पंजाबी एक ऐसी कौम है वह कहिंदे भी एक पासे पानी का हड़ ते एक पासे सेवा का हड़, जिथे पानी का हड़ जरूर आया तो उत्थे पासे सेवादारां दा भी हड़ आया होया, ते इत्थे समान दी मैं गल कर रहा था, समान इन्ना क ज्यादा लोकां वल्लों अलग अलग एरिए दे विचों भावें 200 किलोमीटर की दूरी होवे भावें 300 किलोमीटर की दूरी होवे, ट्रालियां भर भर के इस जगह दे उपर भावें हरे चारे की गल करा, मैडिकल सहूलत की गल करा, जां सुके राशन की गल करा, तां हर चीज इन्हां तक पहुंचाउण दी जिहड़ी कोशिश है वह की जा रही है, इत्थों तक कि जिहड़े सेवादार ने वह इन्ने क ज्यादा मतलब मेहनत दे नाल सेवा कर रहे, कहिंदे सिरां दे उपर 20-30 किलो दे गट्टे रख के
डूंगे पानी विच दी, जिस पानी की मैं गल करा तां ओह पानी 7-8 फुट का पानी है, जिथों तैर के जाने वाला काम है वह उत्थों की करदे आ, हत्थां दे उपर उच्चे कर करके किसी भी तरीके नाल किसी भी ट्यूब के उपर रख के, हवा वाली ट्यूबा होंदियां जिहड़ियां अपनियां उन्हां दे उपर रख के, भी हर किस्म दे नाल उन्हां दे दिल दे विच इही है भी असीं इन्हां वीरां तक पहुंच करिए। तां जिहड़े वीर इस टाइम दुख की घड़ी दे विच आ, जिहड़े परिवार दुख की घड़ी दे विच आ, उन्हां दा साथ दईए। ते इत्थे पंजाब जिथे दूजियां स्टेटां नूं हमेशा ही आप देखिया भी सहारा बनता है, ते अज पंजाब दे उपर पीड़ बनी है, ते पंजाबी है जिहड़े वध चढ़ के जिहड़ी इन्हां दी हमायत कर रहे आ। जी जी ब्राड साहब एक गल होर दस्सियो, कल एक सज्जन सी प्राइम एशिया टीवी दे सहयोगी ने, वह भी जिक्र कर रहे थे, तो प्राइम एशिया टीवी के कुछ दर्शक ने वह भी यह गल कर रहे थे, वह कहते हैं कि चांदपुर बन के परले पासे हरियाणा पै जाता है, यह हरियाणे च पैंदा है, इस करके सरकार मदद नहीं पहुँचा रही इत्थे। चलो ठीक है, हो सकता है गल सच होवे, तुसीं इलाके दे विच रहिंदे हां, एक तो ये बारे चानना पायो, दूसरे पासे जिहड़ी मदद की गल है, पंजाब के किन्ने किस तरह के उस इलाके के पिंड है जिथे तक मदद पहुंची नहीं, पंजाब के बहुत सारे पिंड भी तो पहुंची है। जी बिल्कुल नवजीत, सब तो वड्डी दिक्कत इत्थे इह आ रही है ना भी देखो मदद की कोई कमी नहीं, मदद लैके लोग इत्थे पहुंचना चाहते हैं, लैके आना भी चाहते हैं, पर दिक्कत उत्थे इह आ जांदी है भी ना तो किश्तियां का प्रबंध है, तो जिहड़े साडे वीर ने जिहड़े सेवादार ने जिहड़े वह हमेशा ही लगातार एरिए अपन सेवावां लैके आ रहे हैं, दूरों नेड़ो कई कई हजारां किलोमीटर का पैंडर तय करके भी आ रहे हैं, पर सब तो वड्डी जिहड़ी हुण दिक्कत यह आ रही है गल पंजाब हरियाणे की नहीं, क्योंकि पंजाब हरियाणे की गल उत्थे मुक जांदी है, क्योंकि जिहड़ा पानी है उन्हें कोई हद नहीं वेखी, उन्हें पंजाब नहीं वेख्या, कोई हरियाणा नहीं वेख्या, लोगों दी जमीना जिहड़ियां जमीना दी हद्दां बणियां होईयां सन, बट्टा ढा के पंजाब ते हरियाणे की जमीन का कोई पता ही नहीं लगता भी यह पंजाब की है जां हरियाणे की, क्योंकि पिंड सांझे ने, यह हद्दां क्लीयर हो चुकियां ने, इन्हां हद्दां इस वेले इन्हां हद्दां दे जिक्र करन दी वैसे लोड़ नहीं, इस वेले तां इंसानियत दी लोड़ है, एक दूजे दे नाल इंसान किस तरह खड़दा है, भावें उह पंजाब है भावें उह हरियाणा है, क्योंकि एक दूजे दे इह भरा ने, सके भरा ने, एक दूजे नूं किवें वरतदे आ, इस करके इह समां कोई हद्दां दा नहीं, इह समां एक दूजे दे साथ दिंदा। बाकी गल रही मदद दी, मदद हर एरिए दे विचों आ रही है, पहुंचाउण दी कोशिश कीती जा रही है, पर कुझ एरिए जेकर नवजीत मैं गल करां कुझ एरिए जिथे पहुंचना बहुत मुश्किल है उत्थे बहुत दिक्कतां आ रहियां ने, जां तां उत्थे होवे भी कोई किश्ती किश्तियां दा प्रबंध कीता जावे जां कोई जथेबंदी। बिल्कुल नवजीत, प्रशासन नाल गल हुई इत्थे मौके दे उपर, तहसीलदार साहब भी मौजूद सी, उन्हां नाल भी गल हुई, उह कहिंदे भी दिक्कत इह आ भी एरिया बहुत वड्डा है, बहुत वड्डा है, चुकया जगह जगह तो डुब चुकया, हुण दिक्कत वह आ रही है भी हुण कित्थे कित्थे किन्नियां किश्तियां जिहड़ियां उह कहिंदे असीं मुहैया करवाईए, हर जगह दे उपर जाने आ, पर ज्यादातर आपां पिंडां दे हालात नूं जी देखिया भी लोक ना ढाणियां दे विच वसे हुंदे आ, चार चार घर कट्ठे हुंदे आ, हुण तुसीं इह देखो भी एक जेकर दो जां तीन जां चार घरां तक पहुंच तां करनी पवेगी, इह नहीं भी उहनां तक पहुंच नहीं करनी, ते इक किश्ती नूं उहनां तक पहुंच करन दे लई तकरीबन 2-2.5 घंटे लग जांदे आ, क्योंकि उस जगह दे उपर जाणा फिर उत्थों वापस आउणा, वहाब नूं मोड़ना, क्योंकि वहाब बहुत तेज है, किश्ती भी कितें ना कितें उत्थों दी कह सकदे आ भी लम्मा पैंडा तय करके उत्थों तक पहुंचदी है, इस करके इह दिक्कत प्रशासन नाल गल हुई है, प्रशासन जोर ला रहा पर कितें ना कितें इह मानदे आ भी कमी तां जरूर है, भावें उह हो सकदा भी मौके दे उपर उह चीज़ां नहीं उस तरीके नाल पूरियां कीतियां जा सकियां, जां मौके दे उपर इन्ना पता ही नहीं सी इन्ने हालात पंजाब दे बिगड़ जाणगे, उह हालातां नूं कितें ना कितें हुण लगदा है भी प्रशासन कितें ना कितें थोड़ा जिहा इस चीज़े तों पिछे है। जी बिल्कुल, बहुत बहुत धन्नवाद ब्राड साहब, बहुत बहुत शुक्रिया जी, बहुत बहुत धन्नवाद जी। सो जस्सी ब्राड उस इलाके विच ने जिथे अज सवेर तो ही पानी भरिया होया, हैरानी की गल यह कि छाती तो उपर तक पानी आया, 5-5, 5.5 फुट तक पानी अजे भी सड़कों पर खड़ा नाल दे पिंडां च हैगा। सुल्तानपुर लोधी इलाके की गल की उत्थे हुण हालात ठीक है, पर जिहड़ियां समस्यावां खड़े पानी करके जां पानी हुण निकल गया थोड़ा बहुता जिहड़ा खड़ा गार है उहदी आउणी है, पर उस इलाके दे विच घग्गर दी मार अजे फिर पै सकदी है, खतरा खत्म नहीं होया, टलिया नहीं, आउण वाले दिनां दे दौरान जेकर मीह पैंदा तां नुकसान हो सकता है, बाकी समान राशन सारा कुछ पहुँच रहा, पर अजे भी कुछ पिंड इस तरह के ने जिथे राशन नहीं पहुँच रहा, क्योंकि सड़कों के आले दुआले जिहड़े पिंड वाले ने उन्हां तक बिल्कुल समान पहुँचता, पर कुछ दूर के पिंड जिहड़े पानी डुबे हुए ने जिथे सड़कां बिल्कुल डुबिया हुई ने उन्हां नूं पता नहीं लगता, क्योंकि हुण जिहड़ा बंदा सेवा करन आया उन्हूं नहीं पता सड़क कित्थे है, अंदाजे दे नाल पिंड वाले नूं पता हुंदा, ते पिंड वाले इन्ने भी नहीं गए कि सारे हुण सड़कों ते दूसरे पासे आ जाण, अपना भी प्रबंध कर रहे हैं, परिवार भी देखना है,
पशु भी डंगर भी सारे वो देखना प्रबंध करना, पर जिस हिसाब नाल अजे समस्या हैगी है लोग अजे भी मुसीबत दे विच ने। सो देखते हैं कुदरत कदों मेहरबान हुंदी है, अजे तो कहर दिखाई दे रहा है। सो अज के इस प्रोग्राम इतने समाप्त करने का वेला आ गया, उम्मीद करते हैं प्रोग्राम तुहानू जरूर पसंद आया होना। मैनू नवजीत तों दिओ इजाजत, देखते रहो प्राइम मिशन टीवी, तुहाडा अपना तुहाडे लई।